जस टीवी देख रहे हो तुसीं, मैं केपी सिंह तुहाडा स्वागत करदा हां। गल जो तियां दी हुंदी है, तियां दी सुरक्षा दी गल होनी चाहीदी है, सुरक्षा ते सियासत भी हुंदी है। दिल्ली दे विच निर्भया कांड होया, निर्भया कांड तो बाद सियासत खूब होई। इस सियासत ने कुछ कानूनां विच बदलाव किया, सज़ा दा पैमाना जिहड़ा बदलिया गया, तो कोई फंड भी कायम किए गए। पर इन्हां सब दे विचाले दरिंदगी रुकी नहीं। कठुआ दे विच एक रेप हुंदा, गैंग रेप हुंदा, इस दे विच सज़ा दा ऐलान होया, तो जिहड़े पीड़ित मापे है कि वह कहिंदे वी सानूं फांसी सज़ा चाहीदी है इन्हां दोषियों के लिए। असी एक सवाल पूछा कि असुरक्षा का माहौल क्यों है, तो सियासत इससे करती की हैगी है, सियासत होनी कहो जी चाहती है, सियासत जवाबदेही वाली होनी चाहिए, पर सियासत इल्जाम तराशी वाली हो रही है। दिल्ली तो कठुआ तक क्यों नहीं रुकी दरिंदगी? बहस जरूरी है, किमें रुकनगे रेप? असी इसे करके बहस कर रहे हैं। कठुआ गैंगरेप मामले च पठानकोट अदालत ने सज़ा का ऐलान किया, सत्त मुलजमान चों छे नूं दोषी करार दिता, विशाल नूं बरी किया, तीन दोषियों उम्र कैद की सज़ा, तीन पुलिस मुलाजमान पांच पांच साल कैद। पिछले साल 10 जनवरी कठुआ च वापरी सी वारदात, दसंबर 2012 में दिल्ली वापरिया निर्भया गैंगरेप, इंदा भी जिक्र करना लाजमी है। इस दोषियों नूं सुप्रीम कोर्ट ने सुनाई फांसी सज़ा, हुण तक भी फांसी सज़ा ते नहीं होया अमल, यह भी सवाल पूछा जाएगा जरूर। वड्डा सवाल इको पूछा जाएगा, वड्डा सवाल यह पूछा जाएगा, सभ्याचार की दुहाई देने वाले मुल्क में मासूमों तो बजुर्गों तक हैवानियत का शिकार क्यों? इस सवाल से अं बहस करा कि पैनल साडा मौजूद हैगा, उन्होंने तुहाडा तारुफ करा रहे हैं। प्रोफेसर पैम राजपूत जिहड़े माहर ने महिलावां दे जिहड़े मुद्दे हैगे आ उन्हां दे बारे जानकारी रखते, इन्हां दी आवाज़ यूएन तक पहुँचती हैगी आ, लंबा तजर्बा हैगा मैडम पैम राजपूत का। इन्हां तों समझण दी कोशिश करा कि साढ़े समाज दे विच, मर्द प्रधान समाज दे विच किहो जिहे हालात है कि ते औरतां असुरक्षित महसूस क्यों करदियां जदों इह गल कही जांदी है कि औरतां मोढ़े नाल मोढ़ा जोड़ के चल रहियां हैगियां। पैम राजपूत जी, तुहाडा बहुत स्वागत है। मालविंद सिंह कंग भारतीय जनता पार्टी दे बुलारे, मालविंद सिंह कंग खरा तो समझण दी कोशिश करांगे सियासत किहो जी हो रही है ते सियासत नूं करना की चाहीदा इन्हां मामलों ते। कंग सर, तुहाडा बहुत स्वागत है। हरचरण सिंह बाट सीनियर एडवोकेट ने, बाट साहब दा लंबा तजर्बा, तो इस लंबे तजर्बे दे विचाले नूं समझांगे, कानून दे लूप होल की है ते दोषी बच किमें जाते हैं बाट साहब, थोड़ा बहुत स्वागत है। प्रोफेसर मनजीत सिंह पोलीटिकल एनालिस्ट तौर पर मौजूद रहेंगे। प्रोफेसर मनजीत सिंह तो समझने की कोशिश करेंगे साडा सियासी ताना बाना जिहड़ा वह इन मामलों के हुण तिकर किन्ना कामयाब है तो किन्ना नाकाम है। प्रोफेसर मनजीत सिंह, थोड़ा बहुत स्वागत है। कंग साहब, पहला सवाल तुहानूं करना चाहूँगा, कठुआ मामले में माफ़ी मंगण जी करता? माफ़ी मंगण वाली गल नहीं, मैनूं लगता भी जिहड़ी कन्विक्शन होई है एनहांसमेंट की डिमांड करन जी जरूर करता है। ये मैनूं लगता है भी पूरी तरह न्याय नहीं होया, कुछ हद तक ही न्याय होया है। और उम्मीद करांगे भी जिहड़ी उपरली कोर्ट है, मानयोग अदालत है, वह जरूर जिहड़ी हैगी है पीड़ित माँ बाप नूं अन्याय तो। कंग साहब, बीजेपी ने जो स्टैंड लिया सीगा उस मामले में माफ़ी मंगण जी करता, मेरा सवाल यह बीजेपी ने स्टैंड नहीं लिया सी के पी, कुछ बीजेपी के लीडर ने जिहड़े जम्मू कश्मीर रीजन नाल रिलेटड सी, उन्होंने एक कोताही वरती सी, और मैनूं लगता है भी उन्होंने भी अज शर्मसार होना पै रहा होगा, वो भी समाज और लोगों मूँह दिखाने के लायक नहीं रहे होंगे। पार्टी को सोच रही है उन्होंने कोई कार्रवाई की जाए? पार्टी ने उस टाइम तो छड़ाता सी उन्होंने, मंत्री पद तो रिजाइन करवाया सी पार्टी ने, और तुम आप ही बड़े मच्योर सियाने हो इस गल च भी एक राजनीतिक पोस्ट तो, क्योंकि उन्होंने ताकत भी तो राजनीतिक जोड़ा पद है वही ना, और तो रिजाइन कराया पार्टी का यही एक्शन से, मैंने लगता वो अपने आप ही गारंटी दे सकते हो दोबारा बीजेपी की सियासत में नहीं आएंगे? गरंटी देखो एडा वड्डा मुल्क है के पी जी, किसी नूं दित्ता नहीं जा सकता, पर कोशिश पार्टियां दी जरूर होंदी है कि डिसिप्लिन च रह के सारे वर्कर काम करन एक चंगी सोच नाल, एक चंगे दृष्टिकोण नाल। सरसमजीत सिंह, कठुआ गैंगरेप मामले में जो अदालत ने फैसला सुनाया उस मामले में सियासत नूं की सीखना चाहिए? देखो सियासत ने कुछ नहीं सीखना, सियासत दे रोल सीगा के पी सिंह के एक चंगा समाज सिरजदे जिहदे च दरिंदे पैदा ना हुंदे, जब दरिंदे पैदा ही असी करते हैं इंसान पैदा नहीं करते तो फिर जिंदगी के काम भी होंगे। जेलों के नाम बदल के सुधार घर रखते तो जिन्हें जेलों क्राइम है उन्ने बाहर नहीं समाज के है। हमने अज ही एक खबर आई कि अक्षय पहलवान अजे 19 साल का बच्चा की होंदा आ, 15 मर्डर कर चुका, हरियाणे का आया तो रोपड़ तो कल फड़िया गया, अज अखबारों च आया। जदों उन्हें पहला पिंड च मर्डर किया, जो दूजा मर्डर किया, वह बच्चा सीगा उन्हें 18 महीनों लिए बच्चों के सुधार घर च भेजता, उतों ही वह एक वड्डे गैंग दे नाल रल के, तो हुण तक वह 15 मर्डर कर चुका और वो नाम वगैरह सारे सीगे। दूजी एक खबर हो रही नाल उत्थे आउंदी आ, मेरा ख्याल लुधियाने की खबर आ कि गुरद्वारे के अंदर दलित, चलो मतलब नां तो नहीं लेना चाहिए पर इस तरह ही उत्थे लिखिया होया
कि जिहड़ा उस किस्म दा दलित लड़की दा यंग लड़की दा नाबालिग लड़की दा रेप दा केस सामने आया। हुण जे जिथे साडी धरती ते इन्ना धर्मां दी आपां करमां दी गल करदे आं, जगह जगह मंदिर ते मस्जिद ते गुरद्वारे बनाए हुए आ, आपां इंसान ते कोई पैदा कर नहीं सके। राजनीतिक लोकां लई ओ धर्म करम मजहब जात छड के और आ जाण के उन्हां दी जो मुख जिम्मेवारी बनदी है समाज नूं सुधारन, समाज दे विच इंसान पैदा करन तां कि इंसानियत वाले इत्थे करम होण। नहीं तो तुसी जिन्ने मर्जी आ, हुण ठीक है, हुण की बहसां चलणगियां, सजा घटिया के वध्या, वध सजाया फिर कोई होर कर्म हो जाणगे। निर्भया तो बाद किन्ने उसे दिल्ली दे विच इन्ना सख्त कानून फिर हल की है, प्रश्न से हल की है, फिर हल बिल्कुल ही है। मेरा ख्याल है कि जे तुसी जिहड़ी ऊंच नीचता हैगी, हुण जिहड़े स्लम च लोक इत्थे रह रहे आ, जिहड़े सड़कां दे लोक रह रहे आ, रोज तुसी चौराहां दे विच बजुर्ग लोक आ अपने पेट लई मंगदे फिरदे आ, एकदम रिएक्शन तो यही हो सकता भी ये पाड़े खत्म करन जांदे च दो कोई राय नहीं है कि पाड़े खत्म होने चाहिए, पर तुसी ए कहो कि महिला सुरक्षित हो जाएगी, उत्थे मेरा थोड़ा जा रिजर्वेशन है इस इशू का। पाड़े हर हालत खत्म होने, जब तक समाज की सोच जड़ी है वो बदली नहीं जाएगी, जब तक साड़ा जड़ा शासन करने वाले है उन्होंने नज़रिए ठीक नहीं होंगे, वो सख्त नहीं होंगे, जब तक ताड़ा क्रिमिनल सिस्टम जड़ा है वो ठीक नहीं होएगा, ये सारे चलते रहे, पाड़े भी खत्म कर दोगे। इन्होंने हमने जिक्र किया, जिक्र किया निर्भय केस का, उस तो बाद भी असी आ गए कि सानू फास्ट ट्रैक कोर्ट्स दे दिओ। वो फास्ट ट्रैक कोर्ट्स का फायदा की है, इस केस नू भी तुसी देख लो 17 महीने लग गए, और ये जड़े हुण इस तो अगे जाणगे फिर उस तो अगे जाणगे। एक जड़ा सबक मिलना चाहिए, एक जड़ा मैसेज जड़ा जाना चाहिए समाज नू कि साडा शासन जड़ा वो इन्हां गल्लां बारे सीरीयस है, साडा समाज जड़ा उहनू रिस्पोंसिव होना चाहिए, ये साड़ियाँ सिर्फ बहसा ही जड़ियाँ उ रह जाएंगी। तो मैं इस पिछे इंदे नाल नाल साड़ा जड़ा क्रिमिनल जस्टिस सिस्टम है उन्दे च सुधार, उन्दे च इफेक्टिवनेस जड़ी है वो मैं मंगागी। मैं सिर्फ एक दे रही हूँ कि जड़े पुलिस वाले है जिन्होंने वो एविडेंस जड़ा खत्म करने की कोशिश की थी, मैनू लगता वो जिन्होंने क्राइम किया उन्दे ज़्यादा उन्हां नालों भी ज़्यादा क्रिमिनल मनांगे उन्होंने, तीन पुलिस वाले जिन्हां जिक्र किया जा रहा, बाकी जिहड़े हैगे उन्हां दी सज़ा दे बारे होर बहस हो जाएगी। ये तीन पुलिस वाले आ, इन्हां नूं सज़ा दे के 5-5 साल की जेल दे के इन्हां लई की सुनेहा दिता गया समाज नूं? के पी सिंह जी, जो मैडम पैम राजपूत जी ने गल कही है मैं उदे नाल बेसिकली जिहड़ा वा एग्री कर रहा, पर मैं इहदी वेखो इत्थों तक पहुँचण दा जिहड़ा सफर है मैं थोड़ी जी बैकग्राउंड नूं जरूर टच करांगा तां कि गल समझी जा सके कि इत्थे पठानकोट जिहड़ा केस है कठुआ तों चल के किवें इत्थे पहुँचिआ। एक जो घटना होई 8 साल दी एक बच्ची मुस्लिम जिहड़ी कम्यूनिटी की घट गिनती की कम्यूनिटी की एक जिहड़े नॉर्डिक जिन्हां नूं कहिंदे कि तुरे फिरदे लोग ने अपनियां गवां पैसा लैके चराहे दे तौर दे उत्ते उहनूं बकरवाद जिहनूं कहिंदे ने उहनूं चक्किया गया, किडनैप किया गया, किडनैप करके मंदिर दे विच लिआंदा गया। एक हफ्ते तक उत्थे जिहड़ा उहदे नाल जिहड़ा दुरव्यवहार किया गया और उस तों बाद जिहड़ा उहदा कतल किया गया। कतल करन तों बाद बहुत रौला जदों इस गल दा पै गया कि ये जो होया बिल्कुल बहुत गलत होया, शायद ये केस ही जिहड़ा निर्भय तों बाद दिल्ली तों बाद जिहदे उत्ते एड्डी वड्डी वड्डी जिहड़ी आवाज़ है वो चुकी और फिर ये जिहड़ा इशू सी वो सुप्रीम कोर्ट तक पहुँचा। मैं जिहड़ा एक जरूर कहना चाहुंदा कि जे सुप्रीम कोर्ट दी निगाह दे विच ये केस ना आया हुंदा त
ਤਾਂ ਉਸ ਵੇਲੇ ਉੱਥੇ ਜਿਹੜੀ ਸਰਕਾਰ ਸੀ ਉਹ BJP ਦੀ ਔਰ ਮੁਫਤੀ ਮਹਿਬੂਬਾ ਉਹਨਾਂ ਦੀ ਉਸ ਵੇਲੇ ਗਵਰਨਮੈਂਟ ਸੀ ਔਰ ਦੋ ਮੰਤਰੀ ਖੁੱਲ੍ਹੇ ਆਮ BJP ਦੇ ਜਿਹੜੇ ਦੋ ਮੰਤਰੀ ਸੀ ਖੁੱਲ੍ਹੇ ਆਮ ਉਹਨਾਂ ਦੀ ਸਪੋਰਟ ਕਰ ਰਹੇ ਸੀ ਬੜੇ ਵੱਡੇ ਡੈਮੋਸਟ੍ਰੇਸ਼ਨ ਕੀਤੇ ਗਏ ਇੱਥੋਂ ਤੱਕ ਕਿ ਜਦੋਂ ਬੰਦੇ ਫੜੇ ਵੀ ਗਏ ਸੁਪਰੀਮ ਕੋਰਟ ਦੇ ਦਬਾਅ ਦੇ ਥੱਲੇ ਤਾਂ ਪੁਲਿਸ ਵਾਲੇ ਜਿਹੜੇ ਚਲਾਣ ਪੇਸ਼ ਕਰਨ ਗਏ ਤਾਂ ਉੱਥੋਂ ਦੇ ਵਕੀਲਾਂ ਨੇ ਜਿਹੜਾ ਵਾ ਇੱਕ ਬੜਾ ਵੱਡਾ ਰੌਲਾ ਪਾ ਕੇ ਉਹ ਚਲਾਣ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਹੋਣ ਦਿੱਤਾ ਗਿਆ ਔਰ ਜਦੋਂ ਇਹ ਗੱਲ ਪਹੁੰਚੀ ਤਾਂ ਇਹ ਜਿਹੜਾ ਕੇਸ ਹੈ ਉੱਥੋਂ ਚੱਲ ਕੇ ਪਠਾਨਕੋਟ ਦੇ ਵਿੱਚ ਆਇਆ। ਤੁਸੀਂ ਪਹਿਲਾਂ ਤਾਂ ਟ੍ਰੈਜਡੀ ਸਾਡੀ ਇਹ ਵੇਖੋ ਕਿ ਸਾਡਾ ਸਿਸਟਮ ਸਾਡੀ ਸਟੇਟ ਦੇ ਵਿੱਚ ਅਸੀਂ ਇਹ ਨਹੀਂ ਕਰ ਪਾਏ ਕਿ ਇੱਕ ਨਿਰਪੱਖ ਇੰਪਾਰਸ਼ਲ ਟ੍ਰਾਇਲ ਜਿਹੜਾ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਟ੍ਰਾਇਲ ਜਿਹੜਾ ਹੈ ਉਹ ਅਸੀਂ ਜਿੱਥੇ ਉਹਦਾ ਜੁਰੀਡਿਕਸ਼ਨ ਹੈ ਜਿੱਥੇ ਘਟਨਾ ਹੋਈ ਹੈ ਨੋਰਮਲੀ ਉੱਥੇ ਹੋਣਾ ਹੁੰਦਾ, ਪਰ ਅਸੀਂ ਉਹ ਸਿਸਟਮ ਦੇ ਵਿੱਚ ਰਹਿ ਕੇ ਇਹ ਜਿਹੜਾ ਇਨਸ਼ੋਰ ਨਹੀਂ ਕਰ ਸਕੇ ਉਸ ਵਿੱਚ ਕਿਸੇ ਦੀ ਨਾਕਾਮੀ ਹੈ ਸੱਤਾ ਦੇ ਸੱਤਾ ਦੇ ਆਫ ਕੋਰਸ ਸਟੇਟ ਦੀ ਜਿਹਨੇ ਜਿਹੜਾ ਇੱਕ ਮੈਂ ਛੋਟਾ ਬ੍ਰੇਕ ਲੈਣਾ ਵਟਸਐਪ ਵਿੱਚ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਮਸੂਮਾਨਾ ਹਵਾਨੀਅਤ ਕਿਉਂ ਹੋ ਰਹੀ ਹੈ, ਹਵਾਨੀਅਤ ਰੁਕੇ ਕਿਵੇਂ, ਸਵਾਲ ਬਹੁਤ ਮਹੱਤਵਪੂਰਨ ਹੈਗੇ ਆ ਕਿ ਮਾਨਸਿਕ ਤੌਰ 'ਤੇ ਬਿਮਾਰ ਹੁੰਦੇ ਆ ਚਬਾ ਜਨਾਹ ਦੇ ਦੋਸ਼ੀ, ਇਹ ਸਵਾਲ ਪੁੱਛਿਆ ਜਾਵੇਗਾ। ਮਾਨਸਿਕ ਤੌਰ 'ਤੇ ਅਸੀਂ ਰੋਗੀ ਹੋ ਚੁੱਕੇ ਹਾਂ, ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਣਾ ਜ਼ਰੂਰ ਹੈ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਵਿੱਚ, ਸੱਭਿਆਚਾਰ ਦੀ ਦੁਹਾਈ ਦੇਣ ਵਾਲੇ ਮੁਲਕ ਵਿੱਚ ਮਸੂਮਾਂ ਤੋਂ ਬਜ਼ੁਰਗਾਂ ਤੱਕ ਹਵਾਨੀ ਦੇ ਸ਼ਿਕਾਰ ਕਿਉਂ? ਪੈਮ ਰਾਜਪੂਤ ਜੀ, ਮੈਂ ਗੱਲ ਕੀਤੀ ਸੀ ਕਿ ਮਾਨਸਿਕ ਤੌਰ 'ਤੇ ਬਿਮਾਰ ਹਾਂ ਅਸੀਂ, ਸਾਡਾ ਇਲਾਜ ਕੌਣ ਕਰੂਗਾ? ਇਹਦੇ 'ਚ ਦੋ ਕੋਈ ਰਾਏ ਨਹੀਂ ਹੈ ਕਿ ਅਸੀਂ ਮਾਨਸਿਕ ਤੌਰ 'ਤੇ ਬਿਮਾਰ ਹਾਂ, ਪਰ ਇਹ ਕਹਿ ਕੇ ਕਿ ਮਾਨਸਿਕ ਤੌਰ 'ਤੇ ਬਿਮਾਰ ਹਾਂ ਅਤੇ ਕਿਸੇ ਦੀ ਵੀ ਜ਼ਿੰਮੇਵਾਰੀ ਨਹੀਂ, ਇਹਨੂੰ ਟਾਲਿਆ ਨਹੀਂ ਜਾ ਸਕਦਾ। ਇਹਦੇ 'ਚ ਸਰਕਾਰਾਂ ਵੀ ਰਿਸਪੋਂਸੀਬਲ ਨੇ ਅਤੇ ਸਮਾਜ ਵੀ ਰਿਸਪੋਂਸੀਬਲ ਹੈ, ਦੋਨਾਂ ਨੂੰ ਜ਼ਿੰਮੇਵਾਰੀ ਲੈਣੀ ਪਏਗੀ। ਲੇਕਿਨ ਸਵਾਲ ਇਹੀ ਹੈ ਕਿ ਇਸ ਇਸ਼ੂ 'ਤੇ ਖਾਸ ਕਰਕੇ ਕਿੰਨੀ ਕੁ ਸੰਵੇਦਨਸ਼ੀਲਤਾ ਹੈ। ਹੁਣੇ ਪੰਜਾਬੀ ਯੂਨੀਵਰਸਿਟੀ ਨੇ ਇੱਕ ਸਟੱਡੀ ਕਰਵਾਈ ਕਿ ਸਾਡੇ ਜਿਹੜੇ ਐਗਰੀਕਲਚਰ ਲੇਬਰ ਹੈ 92% ਦਲਿਤ ਵੁਮੈਨ ਹੈ, ਉਹਦੇ 'ਚੋਂ 70% ਨੇ ਇਹ ਐਡਮਿਟ ਕਰ ਲਿਆ ਕਿ ਸਾਡਾ ਸੈਕਸ਼ੁਅਲ ਅਬਿਊਜ਼ ਹੁੰਦਾ ਹੈ। ਡਾਕਟਰ ਗਿਆਨ ਸਿੰਘ ਦੀ ਸਟੱਡੀ ਗੱਲ ਕਰ ਰਹੇ ਤੁਸੀਂ? ਹਾਂਜੀ, ਡਾਕਟਰ ਗਿਆਨ ਸਿੰਘ ਨੇ ਸਟੱਡੀ ਕੀਤੀ। ਲੇਕਿਨ ਉਹ ਸਟੱਡੀ ਦੇ ਹੋਣ ਦੇ ਬਾਅਦ ਅਖਬਾਰ 'ਚ ਆਉਣ ਤੋਂ ਬਾਅਦ ਕੀ ਕੁਛ ਕੀਤਾ ਜਾ ਰਿਹਾ, ਮਤਲਬ ਇਹ ਆ ਗਿਆ ਸਾਹਮਣੇ, ਆ ਗਿਆ 2 ਮਿੰਟ ਲਈ ਅੱਛਾ ਹੈ, ਹੁੰਦਾ ਉਸ ਤੋਂ ਬਾਅਦ ਹੀ ਆ ਜਾਏ। ਤੁਸੀਂ ਇਹ ਕਹਿਣਾ ਚਾਹ ਰਹੇ ਹੋ ਪੈਮ ਰਾਜਪੂਤ ਜੀ, ਇਹ ਇਹੋ ਜਿਹੇ ਮਾਮਲੇ ਰਿਪੋਰਟ ਹੀ ਨਹੀਂ ਹੋ ਰਹੇ? ਜੀ, ਇੱਕ ਤਾਂ ਰਿਪੋਰਟ ਨਹੀਂ ਹੋ ਰਿਹਾ, ਰਿਪੋਰਟ ਹੋ ਵੀ ਜਾਂਦੇ ਹੈ ਜਦ ਤੱਕ ਇਹੋ ਜਿਹਾ ਕੋਈ ਕੇਸ ਨਹੀਂ ਹੁੰਦਾ, ਤਦ ਤੱਕ ਉਹ ਜਿਹੜਾ ਜੇ ਪਹਿਲਾਂ ਤੋਂ ਹੀ ਉਹ ਕੀਤਾ ਜਾਏ ਤਾਂ ਇਹੋ ਜਿਹੇ ਕੇਸ ਨਾ ਹੋਣ, ਕਮ ਸੇ ਕਮ ਘੱਟ ਹੋਣਗੇ। ਸੋ ਇਸ ਵਿੱਚ ਸੰਵੇਦਨਸ਼ੀਲਤਾ ਬਿਲਕੁਲ ਨਹੀਂ ਹੈ, ਨਾ ਸਮਾਜ ਪੱਧਰ 'ਤੇ ਹੈ ਅਤੇ ਨਾ ਸਰਕਾਰੀ ਪੱਧਰ 'ਤੇ ਹੈ, ਅਤੇ ਇਸ ਪਿੱਛੇ ਦੋਨਾਂ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਪਏਗੀ ਕਿ ਇਹਨਾਂ ਨੂੰ ਕਿਵੇਂ ਜਿਹੜਾ ਦੁਨੀਆਂ 'ਚ ਬਾਹਰ ਅਸੀਂ ਜਦੋਂ ਜਾਂਦੇ ਹਾਂ ਤਾਂ ਸਾਨੂੰ ਸ਼ਰਮ ਨਾਲ ਆਪਣਾ ਸਿਰ ਜਿਹੜਾ ਨੀਵੇਂ ਕਰਨਾ ਪੈਂਦਾ ਕਿ ਕਿੱਥੇ ਅਸੀਂ ਭਾਰਤ ਜਿਹੜਾ ਸੋਚ ਰਹੇ ਹਾਂ ਕਿ ਤੀਸਰੀ ਜਾਂ ਚੌਥੀ ਇਕਨੋਮਿਕ ਪਾਵਰ ਹੋਏਗਾ, ਜਿੱਥੇ ਔਰਤਾਂ ਦਾ ਆ ਜਾਂਦਾ ਖਾਸ ਕਰਕੇ ਕ੍ਰਾਈਮ ਜਿਹੜਾ ਇਹਦੇ 'ਤੇ ਆਉਂਦਾ, ਉੱਥੇ ਅਸੀਂ ਬਿਲਕੁਲ ਨੀਚੇ ਹਾਂ, ਹਰ ਰੋਜ਼ ਕੁਛ ਨਾ ਕੁਛ ਸੁਣਨ ਨੂੰ ਮਿਲਦਾ। ਸੋ ਅਸੀਂ ਇੱਕ ਕਠੂਆ ਨੂੰ ਜਾਂ ਨਿਰਭਿਆ ਨੂੰ ਇੱਕ ਐਕਸੈਪਸ਼ਨਲ ਕੇਸਿਸ ਨਾ ਲੈ ਕਰਕੇ ਚੱਲੀਏ, ਇਹ ਸਾਹਮਣੇ ਆ ਜਾਂਦੇ ਤਾਂ ਠੀਕ ਹੈ, ਲੇਕਿਨ ਰੋਜ਼ ਹੋ ਰਿਹਾ, ਤੁਸੀਂ ਅਲੀਗੜ੍ਹ 'ਚ ਹੋ ਰਿਹਾ, ਰਾਜਸਥਾਨ 'ਚ ਹੋ ਰਿਹਾ, ਪੰਜਾਬ 'ਚ ਹੋ ਰਿਹਾ, ਮਤਲਬ ਕੁਝ ਕਿਸੇ ਜਗ੍ਹਾ 'ਤੇ ਚੁੱਕ ਲਓ। ਸੋ ਆਈ ਥਿੰਕ ਕਿ ਵੀ ਸਰਕਾਰ ਨੂੰ ਵੀ ਆਪਣਾ ਜਿਹੜੀ ਮਿਨਿਸਟਰੀ ਹੈ, ਹੋਮ ਮਿਨਿਸਟਰੀ ਹੈ, ਵਿਮੈਨ ਐਂਡ ਚਾਈਲਡ ਹੈ, ਕਮਿਸ਼ਨ ਸਾਡੇ ਬਣੇ ਹੋਏ ਹੈ, ਇਹਦੇ ਉੱਤੇ ਬਹੁਤ ਇੱਕ ਸੀਰੀਅਸ ਜਿਹੜਾ ਹੈ ਕਦਮ ਚੁੱਕਣ ਦੀ ਜ਼ਰੂਰਤ ਹੈ। KP ਜੀ, ਜੋ ਮੈਡਮ ਹੋਰਾਂ ਨੇ ਕਿਹਾ ਮੈਂ ਉਹਦੀ ਥੋੜ੍ਹਾ ਉਸਨੂੰ ਕਰ ਦੇਵਾਂ ਕਿ ਤੁਸੀਂ ਸਵਾਲ ਪੁੱਛਿਆ ਕਿ ਅਸੀਂ ਮਾਨਸਿਕ ਤੌਰ 'ਤੇ ਬਿਮਾਰ ਹਾਂ, ਮੈਂ ਇਹਨੂੰ ਇਸ ਤਰ੍ਹਾਂ ਕਹਾਂਗਾ ਕਿ ਅਸੀਂ ਮਾਨਸਿਕ ਤੌਰ 'ਤੇ ਬਿਮਾਰ ਨਹੀਂ, ਸਾਨੂੰ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਜਿਹਦੇ ਵਿੱਚ ਲੋਕਾਂ ਨੂੰ ਮਾਨਸਿਕ ਤੌਰ 'ਤੇ ਬਿਮਾਰ ਬਣਾਇਆ ਗਿਆ ਕਿ ਜੋ ਕੁਝ ਹੁੰਦਾ ਵਾ ਉਹ ਅਸਲੀਅਤ ਵੇਖ ਕੇ ਵੀ ਆਪਣੀ ਅੱਖ ਜਿਹੜੀ ਉਹ ਬੰਦ ਕਰ ਲਓ। ਇਸ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਖੜਾ ਕੀਤਾ ਗਿਆ ਜਿਹਦੇ ਵਿੱਚ ਇਹ ਹੈ ਕਿ ਜੇ ਕੋਈ ਅਮੀਰ ਹੈ, ਜਿਹਦੀ ਕੋਈ ਉੱਚੇ ਅਹੁਦੇ ਦੇ ਉੱਤੇ ਹੈ, ਜਿਹਦੇ ਪੈਸੇ ਦੀ ਜਾਂ ਮਸਕਲ ਪਾਵਰ ਹੈ, ਉਹ ਜਿਹੜਾ ਆਪਣੀਆਂ ਅੱਖਾਂ ਮੀਟ ਲਵੇ ਤੇ ਬਜਾਏ ਜਸਟਿਸ। ਤੁਸੀਂ ਜਿਹੜੀ ਗੱਲ ਕੀਤੀ ਬਾਟ ਸਾਹਿਬ, ਮੈਂ ਉਸੇ ਸਵਾਲ ਤੇ ਅੱਗੇ ਆ ਰਿਹਾ ਬਾਟ ਸਾਹਿਬ, ਜਿਨ੍ਹਾਂ ਪੁਲਿਸ ਵਾਲਿਆਂ ਨੇ ਰਾਖੀ ਕਰਨੀ ਆ ਉਹ ਪੁਲਿਸ ਵਾਲਿਆਂ ਦੇ ਵਿੱਚ ਦੋਸ਼ੀ ਆ, ਜਿਹੜੀ ਸਿਆਸਤ ਨੇ ਰਾਖੀ ਕਰਨੀ ਆ, ਜਿਹੜੀ ਸੱਤਾ ਨੇ ਰਾਖੀ ਕਰਨੀ ਆ, ਉਹ ਇਸ ਵਿੱਚ ਸ਼ਾਮਲ ਹੈ ਕਿ ਆ, ਫਿਰ ਅਸੀਂ ਕਿੰਨ ਤੋਂ ਉਮੀਦ ਕਰੀਏ? ਇਹ ਉਮੀਦ ਜਿਹੜੀ ਆ ਸਾਨੂੰ ਸਾਡੇ ਲੋਕਾਂ ਤੋਂ ਹੀ ਕਰਨੀ ਪੈਣੀ ਆ। ਜੇ ਲੋਕਾਂ ਦਾ ਪ੍ਰੈਸ਼ਰ ਨਹੀਂ ਹੋਊਗਾ, ਜੇ ਲੋਕ ਜਿਹੜੇ ਉੱਠ ਕੇ ਖੜੇ ਨਹੀਂ ਹੋਣਗੇ ਕਿ ਅਸੀਂ ਜਿਹੜੀ ਆ ਜੋ ਵੀ ਬੇਇਨਸਾਫੀ ਹੋ ਰਹੀ ਆ ਉਸ ਦੇ ਖਿਲਾਫ਼ ਅਸੀਂ ਡਟ ਕੇ ਖੜਨਾ, ਤੁਸੀਂ ਵੇਖੋਗੇ ਕਿ ਪ੍ਰਸ਼ਾਸਨ ਦੇ ਜਾਂ ਜਿਹੜਾ ਪੁਲਿਸ ਐਡਮਿਨਿਸਟ੍ਰੇਸ਼ਨ ਆ ਉਹਨਾਂ ਦੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜੂਨੀ ਸਰਕਦੀ, ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਲੋਕ
ਨਾ ਖੜਿਆ ਗਾ। ਪਿਛਲੇ ਅਸੀਂ ਇਹ ਘਟਨਾ ਵੇਖੀ ਉਹ ਬੱਚੇ ਦੀ ਜੋ ਸੁਨਾਮ ਦੇ ਵਿੱਚ ਹੋਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ 6 ਦਿਨ ਤੋਂ ਜਿਹੜਾ ਉੱਥੇ ਕੰਮ ਚੱਲ ਰਿਹਾ, ਜਦੋਂ ਲੋਕ ਸੜਕਾਂ ਦੇ ਉੱਤੇ ਆਏ ਆ ਤਾਂ ਫਿਰ ਹਿੱਲ ਕੇ ਥੋੜ੍ਹਾ ਬਹੁਤ ਜਿਹੜਾ ਵਾ ਚੀਫ ਮਿਨਿਸਟਰ ਨੂੰ ਜਾਂ ਹੋਰਾਂ ਨੂੰ ਵੀ ਕਹਿਣਾ ਕਿਹਾ ਕਿ ਹਾਂ ਅਸੀਂ ਕਰ ਰਹੇ। ਉਹਨਾਂ ਚਿਰ ਤੱਕ ਕੋਈ ਬੋਲ ਨਹੀਂ ਰਿਹਾ, ਕੋਈ ਅਸਰ ਹੀ ਨਹੀਂ। ਕਿਹਾ ਤਮਾਸ਼ਾ ਉੱਥੇ ਅਸੀਂ ਰੋਜ਼ ਵੇਖ ਰਹੇ, ਜਿੰਨਾ ਚਿਰ ਤੱਕ ਅਸੀਂ ਨਹੀਂ ਕਰਦੇ। ਕੋਰਟਾਂ ਜਿਹੜੀਆਂ ਜ਼ਰੂਰ ਹੈ, ਦੇ ਆਰ ਟਰਾਇੰਗ ਦੇਅਰ ਬੈਸਟ, ਆਪਣੇ ਤੌਰ ਦੇ ਉੱਤੇ ਜਿੰਨੀ ਵੀ ਕੋਸ਼ਿਸ਼ ਹੈ ਉਹ ਕਰ ਰਹੀ ਹੈ। ਠੀਕ ਹੈ, ਸ਼ਾਇਦ ਸੁਪਰੀਮ ਕੋਰਟ ਦਾ ਕਰਕੇ ਹੀ ਮੈਂ ਥੋੜ੍ਹਾ ਜਿਹਾ ਹੋਰ ਕਹਾਂ। ਇਸੇ ਚੈਨਲ 'ਤੇ ਮੈਂ ਇੱਕ ਵਾਰੀ ਕਿਹਾ ਸੀ ਕਿ ਸਮਾਜ ਨੂੰ ਵੀ ਜ਼ਿੰਮੇਵਾਰੀ ਲੈਣ ਦੀ ਜ਼ਰੂਰਤ ਹੈ, ਔਰ ਉਸ ਮੁੱਦੇ ਨੂੰ ਮੈਂ ਚੰਡੀਗੜ੍ਹ ਦੇ ਵਿੱਚ ਕੋਸ਼ਿਸ਼ ਕੀਤੀ। ਅਸੀਂ ਸਾਰੇ ਰੈਜੀਡੈਂਟ ਵੈਲਫੇਅਰ ਐਸੋਸੀਏਸ਼ਨਸ, ਹੋਰ ਵਿਮੈਨ ਗਰੁੱਪਸ ਦੀਆਂ, ਰਿਲੀਜੀਅਸ ਬੋਡੀਜ਼ ਦੀਆਂ, ਔਰ ਮਿਊਂਸੀਪਲ ਕਾਰਪੋਰੇਸ਼ਨ, ਜਿਹੜੇ ਜਿਹੜੇ ਵਾਰਡ ਦੇ ਮਿਊਂਸੀਪਲ ਕੌਂਸਲਰ ਸੀ, ਉਹਨਾਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰਨੀ ਸ਼ੁਰੂ ਕੀਤੀ। ਕ੍ਰਾਈਮ ਮੈਪਿੰਗ ਕੀਤੀ ਚੰਡੀਗੜ੍ਹ ਦੀ ਵੀ ਕੀ ਕੁਛ ਕੀਤਾ ਜਾ ਸਕਦਾ। ਤੁਸੀਂ ਹੈਰਾਨ ਹੋ ਗਏ ਕਿ ਜਿਹੜੀਆਂ ਅਸੀਂ ਡਿਸਕਸ਼ਨ ਕਰ ਰਹੀਆਂ ਸੀ ਉਹ ਇਹ ਦੇਖਦੇ ਸੀ ਵੀ ਇਹ ਕੌਂਸਲਰ ਕਿਹੜੀ ਪਾਰਟੀ ਦਾ ਅਤੇ ਇਹ ਕਿਹੜੇ ਵਾਰਡ ਦਾ, ਔਰ ਆਪਸ 'ਚ ਉਹਨਾਂ ਦੀ ਜਿਹੜੀ ਗਰੁੱਪਿਜ਼ਮ ਹੈ ਵੀ ਇਹਨੇ ਮੀਟਿੰਗ ਕਰ ਲਈ ਤਾਂ ਦੂਜਾ ਨਹੀਂ ਕਰੇਗਾ। ਮੈਨੂੰ ਇੰਨੀ ਮੁਸ਼ਕਲ ਆਈ ਉਸ ਤੋਂ ਵੀ ਇਹ ਮੀਟਿੰਗਾਂ ਕਰਨ 'ਚ ਵੀ, ਔਰ ਉਸ ਤੋਂ ਬਾਅਦ ਜਿਹੜਾ ਪਲਾਨ ਆਫ ਐਕਸ਼ਨ ਜਿਹੜਾ ਅਡੋਪਟ ਕੀਤਾ ਗਿਆ ਉਹ ਮੇਰੀ ਖੁਆਇਸ਼ ਹੈ ਸੀ ਕਿ ਮਿਊਂਸੀਪਲ ਕਾਰਪੋਰੇਸ਼ਨ ਜਿਹੜਾ ਐਕਸ਼ਨ ਪਲਾਨ ਵਾਇਲੈਂਸ ਅਗੇਂਸਟ ਵੁਮੈਨ ਐਂਡ ਗਰਲਜ਼ ਨੂੰ ਖਤਮ ਕਰਨ ਵਾਸਤੇ ਕੀਤਾ ਜਾਏ। ਲੇਕਿਨ ਐਕਸ਼ਨ ਪਲਾਨ ਤਾਂ ਬਣ ਗਿਆ ਪਰ ਉਹਨਾਂ ਦੀ ਜਿਹੜੀ ਮਦਦ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲਦੀ। ਇਸ ਪਿੱਛੇ ਸਮਾਜ ਔਰ ਸਿਆਸਤਦਾਨ ਜਿਹੜੇ ਦੋਨਾਂ ਨੂੰ ਜਦ ਤੱਕ ਇੱਕ ਪਲੈਟਫਾਰਮ 'ਤੇ ਨਹੀਂ ਆਉਣਗੇ ਇਸ ਮੁੱਦੇ 'ਤੇ ਕੁਛ ਨਹੀਂ ਹੋ ਸਕਦਾ। ਮੈਨੂੰ ਲੱਗਦਾ ਭੈਣ ਰਾਜਪੂਤ ਜਿਹੜਾ ਸਵਾਲ ਤੁਸੀਂ ਚੁੱਕ ਰਹੇ ਹੋ ਕੰਗ ਸਾਹਿਬ, ਇਹ ਉਹ ਲੱਗਦਾ ਕਿ ਸਿਆਸਤ ਵੀ ਮਾਨਸਿਕ ਤੌਰ 'ਤੇ ਰੋਕੀ ਹੈ? ਨਹੀਂ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਸਿਆਸਤ ਪੂਰੀ ਤਰ੍ਹਾਂ ਕਲੀਨ ਹੈ, ਲੇਕਿਨ ਇਹ 'ਚ ਕੋਈ ਦੋ ਰਾਏ ਨਹੀਂ ਹੈ। ਕ੍ਰੈਡੀਬਿਲਟੀ ਆਫ ਪੋਲੀਟੀਕਲ ਲੀਡਰਾਂ ਦੀ ਪਿਛਲੇ ਕਈ ਸਾਲਾਂ ਤੋਂ ਗਿਰਾਵਟ ਆਈ ਹੈ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਇੱਕ ਗੱਲ। ਦੂਜੀ ਜਿਹੜੀ ਗੱਲ ਹੈ, ਸਾਡਾ ਜਿਹੜਾ CRPC IPC ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਹਦੇ 'ਚ ਤਾਂ ਸੁਧਾਰ ਕਰਨ ਦੀ ਜ਼ਰੂਰਤ ਹੈਗੀ, ਜਿਹ 'ਚ ਮੈਨੂੰ ਲੱਗਦਾ ਮੌਜੂਦਾ ਸਰਕਾਰ ਲੱਗੀ ਵੀ ਹੋਈ ਹੈ, ਉਹ 'ਚ ਸਫਲਤਾ ਮਿਲਣਾ ਹਜੇ ਲੰਬੀ ਗੱਲ। ਤੀਸਰੀ ਗੱਲ KP ਜੀ ਸਭ ਤੋਂ ਜ਼ਰੂਰੀ ਆ, ਲੋਕ ਕਿਤਰਾਂ ਦੇ ਆਪਣੇ ਨੁਮਾਇੰਦੇ ਚੁਣਦੇ ਆ? ਇਹ ਲੋਕਾਂ ਦੀ ਕਚਹਿਰੀ ਜਦੋਂ ਵੋਟ ਮੰਗਣ ਜਾਂਦੇ ਆ, ਲੋਕ ਵੀ ਤਾਂ ਸਾਫ਼ ਸੁਥਰੇ ਬੰਦੇ ਨੂੰ ਵੋਟਾਂ ਪਾ ਕੇ ਰਾਜੀ ਨਹੀਂ ਹੈ, ਕਿ ਲੋਕ ਜ਼ਿੰਮੇਵਾਰ ਨਹੀਂ ਗੇ? ਪੰਜਾਬ 'ਚ ਕੀ ਹੋਇਆ, ਹੋਰ ਦੂਜੀਆਂ ਸਟੇਟਾਂ 'ਚ ਕੀ ਹੋਇਆ? ਕ੍ਰਿਮੀਨਲ ਬੈਕਗਰਾਊਂਡ ਦੇ ਲੋਕਾਂ ਨੂੰ ਲੋਕ ਪਹਿਲਾਂ ਵੋਟਾਂ ਪਾ ਦਿੰਦੇ, ਆਪਣਾ ਨੁਮਾਇੰਦਾ ਕਿਤਰਾਂ ਦਾ ਚੁਣਨਾ, ਕਿਤਰਾਂ ਦੇ ਇਸ਼ੂ ਉਹ ਟੇਕਅਪ ਕਰਦਾ, ਕਿਤਰਾਂ ਦੀਆਂ ਗੱਲਾਂ ਉਹ ਕਰਦਾ ਹੈ, ਲੋਕਾਂ ਨੇ ਤਾਂ ਤੈਅ ਕਰਨਾ। ਸਿਰਫ ਇੱਕ ਕਲਾਸ ਨੂੰ ਕਹਿ ਦੇਣਾ, ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲ ਲੋਕ ਸਾਰੇ, ਦੂਜੇ ਸਵਾਲ ਹੋਰ ਵੀ ਹੈਗਾ, ਜਿਹੜੇ ਲੋਕ ਹੈਗੇ ਉਹਨਾਂ ਕੋਲ ਬਦਲ ਨਹੀਂ ਕੋਈ ਹੈਗਾ? ਤੁਸੀਂ ਪੋਲੀਟੀਕਲ ਪਾਰਟੀਆਂ ਉਹਨਾਂ ਦਾਗੀ ਬੰਦਿਆਂ ਨੂੰ ਉਹਨਾਂ ਦੀ ਕਚਹਿਰੀ ਵਿੱਚ ਖੜਾ ਕਰਦੇ ਹੋ, ਵੋਟ ਕਿਹਨੂੰ ਪਾਉਣ? ਮੈਂ ਇਹ ਨਹੀਂ ਕਹਿੰਦਾ ਵੀ ਪੋਲੀਟੀਕਲ ਪਾਰਟੀਆਂ ਦਾ, ਚੰਗੇ ਲੋਕ ਤੇ ਹੈਗੇ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਕੋਈ ਐਗਜ਼ਾਮਪਲ ਤੇ ਸੈੱਟ ਹੋਣਾ ਚਾਹੀਦਾ। ਤੀਸਰੀ ਗੱਲ, ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੇ ਬੜੀ ਆਸਾਨੀ ਨਾਲ ਕਹਿਤਾ ਪੋਲੀਟੀਕਲ ਕਲਾਸ, ਮੈਂ ਆਪ ਹੀ ਕਹਿ ਰਿਹਾ ਵੀ ਉਹਨਾਂ ਦੀ ਕ੍ਰੈਡੀਬਿਲਟੀ ਗਿਰੀ ਆ। ਲੇਕਿਨ ਜਿਹੜੇ ਟੀਚਰ ਹੈ, ਜਿਹੜੇ ਸਕੂਲਾਂ 'ਚ ਪੜ੍ਹਾ ਰਹੇ ਆ, ਜਿਹੜੇ ਕਾਲਜਾਂ 'ਚ ਪੜ੍ਹਾ ਰਹੇ ਆ, ਉਹ ਮੋਰਲੀ ਸਟੂਡੈਂਟ ਨੂੰ ਕਿਸ ਲੈਵਲ ਦਾ ਤਿਆਰ ਕਰ ਰਹੇ ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ, ਕਿ ਬਣਦੀ ਕਿ ਨਹੀਂ ਬਣਦੀ? ਔਰ ਜੁਡੀਸ਼ੀਅਲ ਸਿਸਟਮ ਮੈਂ ਫੇਸ ਕਰਦਾ, ਉੱਥੇ ਜਿਸ ਤਰੀਕੇ ਨਾਲ ਜੱਜ ਔਰ ਜੱਜ ਦੇ ਬੱਚੇ ਨੂੰ ਰਿਲੀਫ ਮਿਲਦਾ, ਇੱਕ ਆਮ ਵਕੀਲ ਨੂੰ ਨਹੀਂ ਮਿਲਦਾ, ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਉਹ ਜ਼ਿੰਮੇਵਾਰੀ ਤੋਂ ਭੱਜ ਰਿਹਾ। ਉਹ ਵੀ ਸਾਡਾ ਤਾਂ ਪੂਰਾ ਸਿਸਟਮ ਜਿਹੜਾ ਹੈ ਉਹ ਇੱਕ ਤਰ੍ਹਾਂ ਦਾ ਮਤਲਬ ਓਵਰਹੌਲ ਕਰਨ ਦੀ ਲੋੜ ਹੈ। ਔਰ ਹੋਣਾ ਕਦੋਂ ਆ? ਕਿਸੇ ਵੀ ਮੁਲਕ ਨੇ ਤਰੱਕੀ ਉਦੋਂ ਕੀਤੀ ਜਦੋਂ ਲੋਕਾਂ ਦੀ ਆਵਾਜ਼ ਇੱਕ ਜਨ ਅੰਦੋਲਨ ਬਣਿਆ, ਲੋਕ ਜ਼ਿੰਮੇਵਾਰ ਹੋਏ, ਲੋਕਾਂ ਨੇ ਆਪਣੇ ਉਸ ਤਰ੍ਹਾਂ ਦੇ ਲੋਕਾਂ ਨੂੰ ਹਮੇਸ਼ਾ ਖੜੇ ਹੋਣਾ ਪਊਗਾ। ਹਾਂ, ਪੁਲਿਸ ਜਿਹੜੇ ਬੰਦੇ ਨੇ ਉਸ ਬੱਚੀ ਜਿਹੜੇ ਲੋਕਾਂ ਨੂੰ ਨਿਆਂ ਦੇਣਾ ਉਹ ਆਪ ਇਨਵੋਲਵ ਹੈ, ਉਹਨਾਂ ਨੂੰ ਕੱਲ੍ਹ ਸਜ਼ਾ ਹੋ ਰਹੀ ਆ। ਕਠੂਆ ਤੋਂ ਲੈ ਕੇ ਅਲੀਗੜ੍ਹ ਔਰ ਫਤਿਹਵੀਰ ਵਾਲੇ ਕੇਸ 'ਚ ਕੀ ਹੋਇਆ KP ਜੀ? ਜਿਹੜੇ ਇੰਸਟਰੂਮੈਂਟ ਉਹਨਾਂ ਦੇ ਕਾਗਜ਼ਾਂ 'ਚ ਖਰੀਦੇ ਹੋਏ ਆ ਉੱਥੇ ਜ਼ਮੀਨੀ ਤੌਰ 'ਤੇ ਹਕੀਕਤ 'ਚ ਹੈ ਹੀ ਨਹੀਂ ਆ, ਉਹ 'ਤੇ ਕੋਈ ਐਕਸ਼ਨ ਹੋ ਹੀ। ਰਸਮਜੀਤ ਸਿੰਘ, ਇਹਨਾਂ ਦਾ ਸਿੱਧਾ ਕਹਿਣਾ ਕਿ ਪਹਿਲਾਂ ਲੋਕਾਂ ਨੂੰ ਖੜੇ ਹੋਣਾ ਪਊਗਾ, ਲੋਕਾਂ ਨੂੰ ਸਟੈਂਡ ਲੈਣਾ ਪਊਗਾ। ਇਹਨਾਂ ਨੇ ਕਿਹਾ ਦਾਗੀ ਬੰਦਿਆਂ ਨੂੰ ਚਾਹੁੰਦੇ ਕਿਉਂ ਲੋਕ? ਪੋਲੀਟੀਕਲ ਲੋਕ ਇਸ ਗੱਲ ਦਾ ਹਮੇਸ਼ਾ ਇਨਸ਼ੋਰ ਕਰਦੇ ਆ, ਉਹ ਐਨ ਪੱਕਾ ਧਿਆਨ ਰੱਖਦੇ ਆ ਵੀ ਕਿਤੇ ਲੋਕਾਂ ਦੇ ਗੋਡੇ ਉਹਨਾਂ ਨੂੰ ਖੜੇ ਹੋਣ ਜੋਗੇ ਰਹਿ ਗਏ ਆ ਕਿ ਨਹੀਂ ਰਹਿ ਗਏ, ਉਹ ਖੜੇ ਹੋਣ ਹੀ ਨਹੀਂ ਦੇਣਗੇ। ਇੰਨਾ ਲਚਾਰ, ਇੰਨਾ ਲਤਾੜ ਕੇ ਰੱਖਣਗੇ, ਇੰਨਾ ਪਾੜ ਕੇ ਰੱਖਣਗੇ ਅਲੱਗ ਅਲੱਗ ਕਿਸਮ ਦੇ ਫਿਰਕਿਆਂ ਦੇ ਉੱਤੇ, ਜਾਤਾਂ ਦੇ ਉੱਤੇ। ਜਿਹੜੀਆਂ ਔਰਤਾਂ, ਜਿਹੜੇ ਮੈਡਮ ਕਹਿ ਰਹੇ ਹੋ ਗਿਆਨ ਸਿੰਘ ਦੀ ਸਟੱਡੀ ਵਾਲੇ, ਉਹ ਠੀਕ ਆ, ਹੁਣ ਉਹਨਾਂ ਨੂੰ ਤੁਸੀਂ ਦੇਖਣ ਨੂੰ ਤਾਂ ਉਹ ਵੀ ਇਨਸਾਨ ਲੱਗਦੇ ਆ, ਪਰ ਕੀ ਉਹਨਾਂ ਨੇ ਕਿਸੇ ਵੀ ਮਾਨਸਿਕ ਲੈਵਲ 'ਤੇ ਜਾਂ ਆਪਣੇ ਜਿਹੜੀ ਰੋਜ਼ਮਰਾ ਦਾ ਉਹਨਾਂ ਦਾ ਜੀਵਨ ਹੈ ਉਹਦੇ 'ਚ ਉਹ ਕੋਈ ਇਨਸਾਨਾਂ ਵਾਲਾ ਜੀਵਨ ਜੀ ਰਹੇ ਆ? ਜਿਹੜੇ ਉਹਨਾਂ ਦੇ ਹੋਰ ਵੀ ਅੰਕੜੇ ਸੀਗੇ, 90% ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਚੀਫ ਮਿਨਿਸਟਰ ਦਾ ਨਾਂ ਕੀ ਆ, 92-93% ਨੂੰ ਇਹ ਨਹੀਂ ਪਤਾ ਕਿ ਪ੍ਰਧਾਨ ਮੰਤਰੀ ਦਾ ਨਾਂ ਕੀ ਆ, ਅਸੀਂ 24 ਘੰਟੇ ਮੋਦੀ ਦਾ ਪਾਠ ਕਰਦੇ ਹਾਂ। ਇਸ ਕਰਕੇ ਥੱਲੇ ਤੱਕ ਰੋਸ਼ਨੀ ਪਹੁੰਚਦੀ ਨਹੀਂ, ਹਨੇਰਾ ਹੀ ਹਨੇਰਾ ਹੈਗਾ, ਔਰ ਉਹ ਸੈਕਸ਼ਨ ਛੋਟਾ ਨਹੀਂ ਹੈ।
जिथे 30-35% लोग गरीबी की रेखा तो थले रहिंदे हुण लचार हुण कोई सेहत सेवावां नहीं कुछ कल दबे कुचलना शोषण हो रहा है ये उन्हां दी उम्मीद कित्थों तुसीं समझी सी दबे कुचलना शोषण हो रहा सिर्फ नहीं नहीं शोषण तो चलो अलग अलग किस्म का हैगा आ किसी का आर्थिक हो रहा किसी का समाजिक किसी का सभ्याचारक तो किसी का वैसे ही लोग बीमार कर दते हाँ दब्बे कुचलने का तो नैचुरली वो है ही है ताइए दब्बे कहने उन्होंने सवाल यह कि गल कितों शुरू की जाए इन्हों हालात ये कंग जी ठीक कह रहे हैं कि दो ही सोर्स हो सकते जो लोग उठन और लोग सिविल सोसायटी सिविल मूवमेंट तकड़िया हो और सारे लोगों हाथ पाँ पर मैनू लगता कि जो हालात बने हुए है वो सिविल मूवमेंटा खड़िया करने अपने आप बड़ा जोखम है क्योंकि उन्होंने मौका ही नहीं अपरचुनिटी नहीं ज इस किस्म की लैवल लैवल ऑफ कॉन्शियसनैस थोड़ा जहा मौका नहीं प्रदान होता दूजी गल दूजा सोर्स हैगा पोलीटल पार्टियाँ और पोलीटल पार्टियां ने जो इस देश का इस वे पट्ठा बिठाया हो मैं ये नहीं कहता कि सारे ही बंदे या सारिया ही पार्टियां जिहड़ियां डिटरमिन कर दियां इतों का फ्यूचर इतों का भविख जिहड़ियां डोमीनेंट मेन स्ट्रीम पार्टियां उन्हां दा ते तौबा ही तौबा इस वेले 43% क्रिमिनल आ ये कहिंदे कि लोग क्यों चुन के भेजदे आ किहनूं मौका आ इत्थे समानदार बंदा पार्टी च रह के दिखाए तुसीं चोण लड़न दी तां गल ठीक बाद दी गल हैगा चो पार्टियां च नहीं इमानदार बंदा टिकण दिंदे बाहर कढ दिंदे आ अब तुसीं हुण वालियां पार्टियां भी देख लो और फिर जिहड़ी टिकट लैणी आ ਉਹ 10-10 साल 20-20 साल लोग ਲਿਲੜੀਆਂ ਕੱਢ ਕੇ ਉਹ ਵੀ 10 ਕਰੋੜ 5 ਕਰੋੜ ਰੁਪਈਆ ਦੇ ਕੇ ਟਿਕਟ ਮਿਲਦੀ ਆ ਕਿਹੜਾ ਬੰਦਾ ਖੜਾ ਹੋ ਜੂਗਾ ਇੱਕ ਹੋਰ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂਗੇ ਕਿਹੜੀ ਸਜ਼ਾ ਹਵਾਨੀ ਦੇ ਸਿਲਸਿਲੇ ਨੂੰ ਰੋਕ ਸਕਦੀ ਹੈ ਕਿ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਣਾ ਜ਼ਰੂਰ ਹੈ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਦੇ ਵਿੱਚ ਸੱਭਿਆਚਾਰ ਦੀ ਦੁਹਾਈ ਦੇਣ ਵਾਲੇ ਮੁਲਕ ਵਿੱਚ ਮਾਸੂਮਾਂ ਤੋਂ ਬਜ਼ੁਰਗਾਂ ਤੱਕ ਹਵਾਨੀ ਦਾ ਸ਼ਿਕਾਰ ਕਿਉਂ ਹਾਂਜੀ ਗੰਗ ਸਾਹਿਬ ਤੁਸੀਂ ਕੋਈ ਗੱਲ ਕਰਨਾ ਚਾਹ ਰਹੇ ਮੈਂ ਇਹ ਕਹਿ ਰਿਹਾ ਸੀ ਵੀ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਮੋਦੀ ਮੈਂ ਕਿਹਾ ਮੋਦੀ ਇਕੱਲਾ ਵੀ ਕੀ ਕਰ ਲੈ ਮੋਦੀ ਮੈਂ ਆਪਣਾ ਜਿਹੜਾ ਸਾਰਾ ਢਾਂਚਾ ਹੈ ਨਾ ਉਹ ਇੰਨਾ ਕਰਪਟ ਹੋ ਚੁੱਕਿਆ ਇੰਨਾ ਬਾਇਸਡ ਹੋ ਚੁੱਕਿਆ ਹੈ ਇਹ ਸਾਰੇ ਦੇਖੋ ਰਿਜ਼ਰਵੇਸ਼ਨ ਜਿਹੜੀ ਪਰਟੀਕੂਲਰ ਕਲਾਸ ਨੂੰ ਦਿੱਤਾ ਗਿਆ ਸੀ ਜਿਹੜਾ ਜਿਹੜੀ ਫੈਮਿਲੀ ਉਹ ਅਵੇਲ ਕਰ ਲੈਂਦੀ ਹੈ ਉਹ ਫੈਮਿਲੀ ਆਪਣੇ ਸਾਰੇ ਸਮਾਜ ਤੋਂ ਹੀ ਕੱਟ ਜਾਂਦੀ ਆ ਉਹ ਆਪਣੇ ਆਪ ਨੂੰ ਉਸ ਦਾ ਹਿੱਸਾ ਹੀ ਨਹੀਂ ਮੰਨਦੇ ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਹੈ ਆਪ ਤਰੱਕੀ ਕੀਤੀ ਅਤੇ ਆਪਣੇ ਦੂਸਰੇ ਭਰਾਵਾਂ ਨੂੰ ਹੋਰ ਰਿਸ਼ਤੇਦਾਰਾਂ ਨੂੰ ਅੱਗੇ ਲੈ ਕੇ ਆਉਣ ਤਰਾਸਦੀ ਇਹ ਹੈ ਇਵੇਂ ਪੋਲੀਟੀਕਲ ਕਲਾਸ ਸੋਚਦੀ ਆ ਵੀ ਜੇ ਅਸੀਂ ਤਰੱਕੀ ਕੀਤੀ ਹੈ ਸਮਾਜ ਦੀ ਵੀ ਤਰੱਕੀ ਹੋਵੇ ਨਹੀਂ ਨਹੀਂ ਮੈਂ ਦੂਜੇ ਪਾਸੇ ਸਵਾਲ ਪੁੱਛ ਰਿਹਾ ਕੰਸਾ ਪੋਲੀਟੀਕਲ ਕਲਾਸ ਤੇ ਪਹਿਲਾਂ ਹੀ ਕਮੈਂਟ ਕਰਤਾ ਵੀ ਜਿਹੜੀ ਕ੍ਰੈਡੀਬਿਲਟੀ ਆਫ ਪੋਲੀਟੀਕਲ ਨਹੀਂ ਜੇ ਪੋਲੀਟੀਕਲ ਕਲਾਸ ਨਹੀਂ ਸੋਚੂਗੀ ਤੇ ਫਿਰ ਤਰੱਕੀ ਹੋਊਗੀ ਕਿਵੇਂ ਤਰੱਕੀ ਹੋਊਗੀ ਕਿਵੇਂ ਕੰਗ ਸਾਹਿਬ ਜੇ ਪੋਲੀਟੀਕਲ ਕਲਾਸ ਹੀ ਨਹੀਂ ਸੋਚੂਗੀ ਕਿਉਂਕਿ ਪੋਲੀਟੀਕਲ ਕਲਾਸ ਆਪ ਹੀ ਨਹੀਂ ਚਾਹੁੰਦੀ ਪਾੜਾ ਖਤਮ ਹੋਵੇ ਤਾਂ ਚਾਹੁੰਦੀ ਪਾੜਾ ਪਏ ਰਵੇ ਤੇ ਹੀ ਰਾਜ ਕਰਦੇ ਰਹੀਏ ਪਾੜਾ ਪਾੜੇ ਦਾ ਬੈਨੀਫਿਟ ਉਹਨਾਂ ਨੂੰ ਹੁੰਦਾ ਹੈ ਤੇ ਤਾਂ ਹੀ ਪਾੜਾ ਪਾਉਂਦੇ ਆ ਨਾ ਮੇਰਾ ਮਤਲਬ ਇਹਨਾਂ ਕੇਸਾਂ ਵਿੱਚ ਵੀ ਪਾੜਾ ਪਾ ਕੇ ਇਹਨਾਂ ਕੇਸਾਂ ਵਿੱਚ ਹੀ ਪਾੜਾ ਪਾ ਕੇ ਸਭ ਕੀਤੀ ਗਿਆ ਲੀਕ ਤੋਂ ਹਟ ਕੇ ਗੱਲ ਕਰਦੇ ਆ ਉਹਨਾਂ ਨੂੰ ਲੋਕ ਵੀ ਕਿੰਨਾ ਸਮਰਥਨ ਨਹੀਂ ਤੁਹਾਡਾ ਵੈਲਕਮ ਕਰਦਾ ਮੈਂ ਕੰਗ ਸਾਹਿਬ ਤੁਸੀਂ ਲੀਕ ਤੋਂ ਹਟ ਕੇ ਗੱਲ ਕਰਦੇ ਪਰ ਸਵਾਲ ਇਹ ਪਰ ਸਵਾਲ ਇਹੋ ਜੀ ਸਿਆਸਤ ਲਈ ਸਥਾਨ ਕਿੱਥੇ ਹੈਗਾ ਨਹੀਂ ਨਹੀਂ ਮੈਂ ਇਹ ਕਹਿ ਰਿਹਾ ਇਸ ਸਥਾਨ ਬਣਾਉਣਾ ਤੇ ਲੋਕਾਂ ਨੇ ਆ ਨਾ ਇੱਕ ਓਪਨ ਸਾਡੇ ਸਿਸਟਮ ਸਾਰਾ ਕੁਝ ਲੋਕ ਹੀ ਕਰਨ ਬਸ ਲੋਕ ਹੀ ਕਰਨਗੇ ਲੋਕਾਂ ਨੇ ਆਪਣਾ ਸਰਪੰਚ ਬਣਾਉਣਾ ਲੋਕਾਂ ਨੇ ਆਪਣਾ ਕਾਰਪੋਰੇਟਰ ਬਣਾਉਣਾ ਲੋਕਾਂ ਨੇ ਆਪਣਾ ਐਮਐਲਏ ਬਣਾਉਣਾ ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਉਣਾ ਉਹਨਾਂ ਨੇ ਕਿਸ ਤਰ੍ਹਾਂ ਦਾ ਬਣਾਉਣਾ ਇਹ ਉਹ ਤੈਅ ਕਰਨ ਮੈਂ ਇੱਕ ਛੋਟੀ ਜਿਹੀ ਗੱਲ ਕੀਤੀ ਸੀ ਫਤਿਹਵੀਰ ਵਾਲਾ ਕੇਸ ਜਿਹੜਾ ਸੰਗਰੂਰ ਹੋਇਆ ਇੰਸਟਰੂਮੈਂਟ ਔਨ ਲਿਸਟ ਸਾਰੇ ਖਰੀਦੇ ਹੋਏ ਆ ਲੇਕਿਨ ਜਿਹੜੀ ਕੰਪਾਸ ਹੈ 3 ਦਿਨ ਤੱਕ ਲੱਭੀ ਨਹੀਂ ਸਾਰਾ ਸਿਸਟਮ ਹੀ ਕਰਪਟ ਹੋ ਗਿਆ ਨਾ ਜ਼ਿੰਮੇਵਾਰ ਕੌਣ ਹੈ ਅੱਛਾ ਫਿਰ ਸਵਾਲ ਮੈਂ ਕਰੂੰਗਾ ਡਿਬੇਟ ਲੋਕ ਨੇ ਡਿਬੇਟ ਪਟਕ ਜੂਗੀ ਫਿਰ ਕੇਂਦਰ ਸਰਕਾਰ ਨੇ ਕੀ ਕਰ ਲਿਆ ਉਹਦੇ ਵਿੱਚ ਕੇਂਦਰ ਸਰਕਾਰ ਨੇ ਕੀ ਕੇਂਦਰ ਸਰਕਾਰ ਦਾ ਐਕਸ਼ਨ ਪਲਾਨ ਕੀ ਸੀਗਾ ਹੁਣ ਸਵਾਲ ਹੈ ਤੁਸੀਂ ਵੀ ਸਿਆਸਤ ਕਰਦੇ ਹੋ ਸਟੇਟ ਗਵਰਨਮੈਂਟ ਇੱਥੇ ਹੋਰ ਹੈਗੀ ਆ ਚਲੋ ਸਿਆਸਤ ਕਰ ਠੀਕ ਹੈ ਵੱਖਰਾ ਇਸ਼ੂ ਹੈਗਾ ਕਾਂਗਸਾ ਵੱਖਰਾ ਇਸ਼ੂ ਪ੍ਰਸ਼ਾਸਨ ਤੇ ਸਵਾਲ ਕਾਂਗਸਾ ਵੱਖਰਾ ਇਸ਼ੂ ਹੈਗਾ ਵੱਖਰਾ ਇਸ਼ੂ ਨੋਟ ਐਟ ਸਟੇਟ ਗਵਰਨਮੈਂਟ ਠੀਕ ਹੈ ਵੱਖਰਾ ਇਸ਼ੂ ਹੈਗਾ ਪੈਮ ਰਾਜਪੂਤ ਜੀ ਪੈਮ ਰਾਜਪੂਤ ਜੀ ਸਵਾਲ ਇਹ ਹੈਗਾ ਕਹਿੰਦੇ ਲੋਕ ਹੀ ਸਾਰਾ ਕੁਝ ਕਰਨ ਫਿਰ ਸਰਕਾਰ ਚੁਣ ਲਈ ਹੈਗੀ ਆ ਸਰਕਾਰ ਚੁਣ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜੇ ਲੋਕਾਂ ਨੇ ਸਾਰਾ ਕੁਝ ਕਰਨਾ ਨਹੀਂ ਜ਼ਿੰਮੇਵਾਰੀ ਦੋਨਾਂ ਦੀ ਇਹ ਕਹਿ ਕੇ ਲੋਕੀ ਕਰਨ ਤੇ ਤੁਸੀਂ ਆਪਣਾ ਪੱਲਾ ਨਹੀਂ ਝਾੜ ਸਕਦੇ ਬੜੀ ਸਿੱਧੀ ਜੀ ਗੱਲ ਹੈ ਪੱਲਾ ਨਹੀਂ ਝਾੜ ਸਕਦੇ ਔਰ ਇਸ ਵਿੱਚ ਸਰਕਾਰ ਨੂੰ ਬਹੁਤ ਸੋਚਣਾ ਪੈਣਾ ਕਿ ਚਲੋ ਜੇ ਇਹਨਾਂ ਨੇ ਕਿਹਾ ਸੀ ਸਕੂਲਾਂ 'ਚ ਅਸੀਂ ਕਿਸ ਤਰ੍ਹਾਂ ਦੇ ਕਰ ਰਹੇ ਹਾਂ ਐਜੂਕੇਸ਼ਨ ਸਿਸਟਮ ਵੀ ਸਰਕਾਰ ਬਣਾ ਰਹੀ ਹੈ ਕੀ ਅਸੀਂ ਉਹੋ ਜਿਹਾ ਐਜੂਕੇਸ਼ਨ ਸਿਸਟਮ ਕਰ ਰਹੇ ਹਾਂ ਟੀਚਰਸ ਅਸੀਂ ਰੱਖ ਰਹੇ ਹਾਂ ਉਹ ਵੀ ਸਰਕਾਰ ਰਿਕਰੂਟ ਕਰਦੀ ਹੈ ਤਾਂ ਇਸ ਪਿੱਛੇ ਇੱਕ ਸਾਂਝੀ ਜ਼ਿੰਮੇਵਾਰੀ ਸਮਾਜ ਦੀ ਜ਼ਿੰਮੇਵਾਰੀ ਹੈ ਮੈਂ ਮੰਨਦੀ ਹਾਂ ਬਿਲਕੁਲ ਜ਼ਿੰਮੇਵਾਰੀ ਹੈ ਸਮਾਜ ਨੂੰ ਆਵਾਜ਼ ਵੀ ਉਠਾਉਣੀ ਚਾਹੀਦੀ ਹੈ ਸਮਾਜ ਨੂੰ ਕੁਛ ਨਾ ਕੁਛ ਪੈਮਾਨੇ ਵੀ ਲਾਉਣੇ ਚਾਹੀਦੇ ਪਰ ਆ ਜਾ ਕਰਕੇ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਮੈਂ ਇੱਥੇ ਵੀ ਕਹਿਣਾ ਚਾਹਾਂਗੀ ਕਿ ਸਾਰੇ ਡਿਬੇਟ ਦੇ ਵਿੱਚ ਜਿਹੜਾ ਇੱਕ ਅਸੀਂ ਕਿਤੇ ਹੁਣ ਸਰਕਾਰ ਉਹ ਕਹਿੰਦੇ ਕੰਗ ਸਾਹਿਬ ਕਿ ਵੀ ਸਰਕਾਰ ਸੋਚ ਰਹੀ ਹੈ ਸਾਡੇ ਸਿਸਟਮ ਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਦੇਖਣਾ ਪਏਗਾ ਵੀ ਕਿੱਥੇ ਕਿੱਥੇ ਕਿਹੜੀਆਂ ਲੂਪ ਹੋਲਸ ਨੇ ਇਹਨਾਂ ਨੂੰ ਕਿਵੇਂ ਪਲੱਗ ਕੀਤਾ ਜਾਣਾ ਚਾਹੀਦਾ ਸਾਡੀ ਇਨਵੈਸਟੀਗੇਸ਼ਨ ਹੀ ਇੰਨੇ ਮਹੀਨੇ ਲੈ ਲੈਂਦੀ ਹੈ ਫਿਰ ਪ੍ਰੋਸੀਕਿਊਸ਼ਨ ਇੰਨੇ ਮਹੀਨੇ ਲੈ ਲੈਂਦੀ
ਇਹ ਜਿਹੜਾ ਨਾ ਕਿਤੇ ਨਾ ਕਿਤੇ ਐਗਜ਼ਾਮਪਲਰੀ ਬਣਨਾ ਪਏਗਾ। ਉਹ ਠੀਕ ਹੈ ਕਿ ਜਿਹੜਾ ਹੁਣੇ ਲਾਅ ਪਾਸ ਹੋਇਆ ਕਿ ਇਹਨਾਂ ਕੇਸਿਸ ਦੇ ਵਿੱਚ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ, ਉਹ ਜੇ ਐਂਡ ਕੇ ਨੂੰ ਲਾਗੂ ਨਹੀਂ ਹੁੰਦਾ। ਲੇਕਿਨ ਕਿਤੇ ਵੀ ਜਿਹੜਾ ਹੈ ਉਹ ਹੁਣ ਦੇਖੋ ਕੀ ਹੁੰਦਾ, 35A ਅਤੇ 370 ਨਾਲ ਕੀ ਬਣਦਾ। ਪਰ ਇਹੋ ਜਿਹੇ ਕੇਸਿਸ ਦੇ ਵਿੱਚ ਨੈਸ਼ਨਲ ਕਮਿਸ਼ਨ ਫੋਰ ਵੁਮੈਨ ਨੇ ਵੀ ਅੱਜ ਡਿਮਾਂਡ ਕੀਤੀ ਹੈ ਕਿ ਡੈਥ ਪੈਨਲਟੀ ਹੋਣੀ ਹੀ ਚਾਹੀਦੀ ਹੈ। ਲੇਕਿਨ ਉਸ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਟਾਈਮਲੀ ਜਿਹੜਾ ਹੈ ਜਸਟਿਸ ਮਿਲਣਾ ਚਾਹੀਦਾ। ਉਹ ਦੇਖੋ ਤੁਸੀਂ ਜਿਹੜੇ ਨਿਰਭਯਾ ਵਾਲੇ ਵੀ ਹੈ, ਹਾਲੇ ਵੀ ਉਹਨਾਂ ਨੂੰ ਫਾਂਸੀ ਨਹੀਂ ਹੋਈ। ਹੁਣ ਇਹ ਜਿਹੜੇ ਹੈ ਇਹ ਉੱਪਰਲੀ ਕੋਰਟ 'ਚ ਚਲੇ ਜਾਣਗੇ, ਫਿਰ ਉਸ ਤੋਂ ਉੱਪਰਲੀ ਕੋਰਟ 'ਚ ਚਲੇ ਜਾਣਗੇ, ਫਿਰ ਹੋ ਸਕਦਾ ਉੱਥੇ ਕੋਈ ਬੈਠਾ ਹੋਇਆ ਇਹਨਾਂ ਨੂੰ ਵਿੱਚੋਂ ਕੁਛ ਆਜ਼ਾਦ ਵੀ ਕਰ ਦੇ ਜਾਂ ਹੋਰ ਉੱਥੇ ਵੀ ਕੀਤੀ ਜਾ ਸਕਦਾ। ਅਤੇ ਇਸ ਪਿੱਛੇ ਇੱਕ ਤਾਂ ਇਹਨਾਂ ਕੇਸਿਸ ਦੇ ਵਿੱਚ ਬੜੇ ਕੇਸਿਸ ਆਏ ਨੇ ਜਿੱਥੇ ਲੋਅਰ ਕੋਰਟ ਨੇ ਉਹਨਾਂ ਨੂੰ ਸਜ਼ਾ ਦਿੱਤੀ ਹੈ ਔਰ ਉੱਪਰ ਜਾ ਕੇ ਉਹ ਇਕੁਇਟ ਹੋ ਜਾਂਦੇ ਨੇ। ਸੋ ਉਹ ਹੋਰ ਵੀ ਉਦਾਸੀ ਵਾਲੀ ਗੱਲ ਹੁੰਦੀ ਹੈ। ਅਤੇ ਇਸ ਪਿੱਛੇ ਸਾਨੂੰ ਸਿਸਟਮ ਨੂੰ, ਲਾਅ ਕਮਿਸ਼ਨ ਨੇ ਬੜੀਆਂ ਰਿਕਮੈਂਡੇਸ਼ਨ ਦਿੱਤੀਆਂ ਹੋਈਆਂ ਲਾਅ ਮਿਨਿਸਟਰੀ ਨੂੰ ਕਿਸ ਤਰ੍ਹਾਂ ਜਿਹੜਾ ਇਸ ਸਿਸਟਮ ਨੂੰ ਜਿਹੜਾ ਰੀਵੈਂਪ ਕਰਨਾ ਚਾਹੀਦਾ। ਠੀਕ ਹੈ ਬਾਠ ਸਾਹਿਬ, ਇਹਨਾਂ ਲਾਅ ਕਮਿਸ਼ਨ ਦੀ ਗੱਲ ਕੀਤੀ ਹੈਗੀ, ਮੇਰਾ ਸਵਾਲ ਇਹ ਹੈਗਾ ਕਿ ਜਿਹੜੇ ਵਕੀਲ ਹੈ ਤੁਹਾਡੀ ਕਮਿਊਨਿਟੀ ਹੈਗੀ ਜਿਹੜੇ ਕੇਸ ਲੜਦੀ ਹੈਗੀ ਹੈ, ਉਹਨਾਂ ਨੂੰ ਕੇਸਾਂ ਦੀ ਸੱਚਾਈ ਪਤਾ ਹੋਣ ਦੇ ਬਾਵਜੂਦ ਵੀ ਉਹ ਦੋਸ਼ੀਆਂ ਨੂੰ ਬਚਾਉਣ ਲਈ ਖੜ੍ਹੇ ਹੁੰਦੇ ਆ, ਸਵਾਲ ਉਸ ਕਮਿਊਨਿਟੀ ਦੇ ਵੀ ਹੈਗੇ ਆ, ਉਹ ਕਿਉਂ ਖੜ੍ਹੇ ਹੁੰਦੇ ਆ ਜੋ ਸਭ ਕੁਝ ਜਾਣਦੇ ਹੁੰਦੇ ਆ ਉਹ? ਦੇਖੋ ਕੇ ਪੀ ਸਿੰਘ ਜੀ, ਜਿਹੜਾ ਇੱਕ ਵਕੀਲ ਹੈ ਨਾ ਉਹ ਜਿਹੜਾ ਐਡਵੋਕੇਟਸ ਐਕਟ ਹੈ ਉਹਦੇ ਅੰਡਰ ਗਵਰਨ ਹੁੰਦਾ ਹੈ ਔਰ ਉਹਦੀ ਜਿਹੜੀ ਡਿਊਟੀ ਹੈ ਉਹ ਇਹ ਹੈ ਕਿ ਉਹਨੇ ਆਪਣੇ ਕਲਾਇੰਟ ਦੀ ਇੰਸਟਰਕਸ਼ਨਸ ਦੇ ਉੱਤੇ ਜੋ ਉਹਨੂੰ ਉਹਦਾ ਕਲਾਇੰਟ ਕਹਿੰਦਾ ਉਹਦੇ ਮੁਤਾਬਕ ਉਹਨੇ ਐਕਟ ਕਰਨਾ। ਹੀ ਕੈਨ ਨੋਟ ਐਕਟ ਔਨ ਹਿਸ ਓਨ, ਉਹਦੇ ਕੋਈ ਆਪਣੇ ਤੌਰ ਦੇ ਉੱਤੇ ਪਾਵਰ ਨਹੀਂ ਹੈ, ਇਜ਼ ਨੋਟ ਅਥੋਰਾਈਜ਼ ਕਿ ਜੋ ਮੇਰਾ ਦਿਲ ਕਰ ਰਿਹਾ ਕਿ ਹਾਂ ਮੈਨੂੰ ਲੱਗ ਰਿਹਾ ਕਿ ਇਹ ਜਿਹੜਾ ਮੇਰਾ ਕਲਾਇੰਟ ਆਇਆ ਇਹ ਦੋਸ਼ੀ ਹੈ ਤੇ ਮੈਂ ਕੋਰਟ ਨੂੰ ਕਹਾਂ ਹਾਂ ਇਹ ਦੋਸ਼ੀ ਹੈ ਇਸ ਕਰਕੇ ਇਹਨੂੰ ਸਜ਼ਾ ਦੇ। ਕੋਈ ਇਹੋ ਜਿਹਾ ਕੇਸ, ਕੋਈ ਇਹੋ ਜਿਹਾ ਕੇਸ ਤੁਹਾਡੇ ਜ਼ਿਹਨ ਦੇ ਵਿੱਚ ਹੈਗਾ ਜਿਹਦੇ ਵਿੱਚ ਉਹਨੇ ਜਿਹੜੇ ਐਕਟ ਦੀ ਤੁਸੀਂ ਗੱਲ ਕਰ ਰਹੇ ਹੋ ਜਿਹਦੇ ਵਿੱਚ ਬੌਂਡ ਹੁੰਦਾ ਉਹ, ਜੇ ਉਸ ਐਕਟ ਤੋਂ ਬਾਹਰ ਰਹਿ ਕੇ ਕੋਈ ਇਨਸਾਨੀਅਤ ਦੀ ਆਵਾਜ਼ ਅਦਾਲਤ ਦੇ ਵਿੱਚ ਜਾ ਕੇ ਖੜੀ ਹੋਵੇ, ਗੁੰਜੀ ਹੋਵੇ, ਉਹ ਕਲਾਇੰਟ ਤੋਂ ਬਾਹਰ ਹੋ ਕੇ ਕਰੇਗਾ ਉਹ? ਕਦੇ ਹੋਇਆ ਇਹੋ ਜਿਹਾ? ਕੋਈ ਹੈ ਇਹੋ ਜਿਹੀ ਐਗਜ਼ਾਮਪਲ ਹੈਗੀ? ਅਸੀਂ ਜਿਹੜਾ ਆਪਾਂ ਬਹੁਤ ਜਗ੍ਹਾ ਦੇ ਉੱਤੇ ਕਰਦੇ ਜਿੱਥੇ ਜਿਵੇਂ ਦਿੱਲੀ ਵਾਲਾ ਜਿਹੜੀ ਘਟਨਾ ਹੋਈ ਸੀ, ਅਸੀਂ ਵਕੀਲ ਐਜ਼ ਏ ਹੋਲ ਬਾਹਰ ਆਏ ਕਿ ਇਹ ਜਿਹੜਾ ਬਹੁਤ ਵੱਡੀ ਬੇਇਨਸਾਫੀ ਆ, ਅਨਿਆਇ ਹੋਇਆ, ਇਹਦੇ ਤੇ ਕਰਨਾ ਚਾਹੀਦਾ। ਇਹਦੇ ਵਿੱਚ ਵਕੀਲਾਂ ਦੀ, ਕਠੂਆ ਵਾਲੇ ਮਾਮਲੇ 'ਚ ਵਕੀਲਾਂ ਦੀ ਕੀ ਭੂਮਿਕਾ ਰਹੀ? ਬਹੁਤ ਮਾੜੀ ਰਹੀ, ਮੈਂ ਜ਼ਰੂਰ ਕਹਾਂਗਾ ਬਹੁਤ ਮਾੜੀ ਰਹੀ ਕਿ ਜਿਹੜਾ ਤੁਸੀਂ ਜਿਹੜਾ ਯੂ ਕਾਂਟ ਇੰਟਰਫੀਅਰ ਇਨ ਦੀ ਐਡਮਿਨਿਸਟ੍ਰੇਟਿਵ ਆਫ ਜਸਟਿਸ, ਇਹ ਤਾਂ ਸੈਟਲਡ ਲਾਅ ਹੈ। ਵੇਖੋ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਇਨਵੈਸਟੀਗੇਸ਼ਨ ਏਜੰਸੀ ਨੇ ਉਹਦੇ ਬਿਹਾਫ ਦੇ ਉੱਤੇ ਆਪਣਾ ਜਿਹੜਾ ਚਲਾਣ ਪੇਸ਼ ਕਰਨ ਜਾ ਰਹੇ ਨੇ ਦੋਸ਼ੀਆਂ ਦੇ ਖਿਲਾਫ, ਔਰ ਸਾਰਿਆਂ ਨੇ ਇਕੱਠੇ ਹੋ ਕੇ ਇਹ ਕਹਿ ਦਿੱਤਾ ਕਿ ਨਹੀਂ ਅਸੀਂ ਇਹ ਜਿਹੜਾ ਹੋਣ ਨਹੀਂ ਦੇਣਾ ਹੈ। ਔਰ ਉਹਦੀ ਇਸੇ ਕਰਕੇ ਉਹ ਜਦੋਂ ਇਸ਼ੂ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਗਿਆ ਤਾਂ ਸੁਪਰੀਮ ਕੋਰਟ ਨੇ ਇਹ ਦੇਖ ਲਿਆ ਕਿ ਇੱਥੇ ਜਿਹੜਾ ਫ੍ਰੀ ਐਂਡ ਫੇਅਰ ਟ੍ਰਾਇਲ ਜਿਹੜਾ ਇੰਪਾਰਸ਼ਲ ਟ੍ਰਾਇਲ ਸੰਭਵ ਨਹੀਂ ਹੈ, ਇੱਥੇ ਬਹੁਤ ਮੁਸ਼ਕਲ ਆਉਣਗੀਆਂ। ਇਸੇ ਕਰਕੇ ਉਹਨਾਂ ਨੇ ਜਿਹੜਾ ਟ੍ਰਾਇਲ ਸੀ ਜਿਹੜਾ ਉਹ ਪਠਾਨਕੋਟ ਦੇ ਵਿੱਚ ਸ਼ਿਫਟ ਕੀਤਾ। ਔਰ 144 ਮੈਡਮ ਨੇ ਕਿਹਾ ਕਿ ਲੰਬਾ ਸਮਾਂ ਲੱਗ ਜਾਂਦਾ, ਡੈਟ ਇਜ਼ ਕਰੈਕਟ, ਪਰ ਲੰਬੇ ਸਮੇਂ ਦੇ ਨਾਲ ਇੱਕ ਜਿਹੜਾ ਇਸ਼ੂ ਹੈ ਕਿ ਜਿਹੜਾ ਟ੍ਰਾਇਲ ਹੈ ਜਿਹੜੇ ਦੋਸ਼ੀ ਵੀ ਹੈ ਈਵਨ ਉਹਨਾਂ ਨੂੰ ਇੱਕ ਜਿਹੜੀ ਫੇਅਰ ਓਪਰਚੁਨਿਟੀ ਜਿਹੜੀ ਮਿਲਣੀ ਚਾਹੀਦੀ ਹੈ ਕਿ ਉਹ ਆਪਣੇ ਆਪ ਨੂੰ ਡਿਫੈਂਡ ਕਰ ਸਕਣ ਔਰ ਪ੍ਰੋਸੀਕਿਊਸ਼ਨ ਨੇ ਵੀ ਆਪਣਾ ਕੇਸ ਜਿਹੜਾ ਉਹਨਾਂ ਦੇ ਖਿਲਾਫ਼ ਪ੍ਰੂਵ ਕਰਨਾ। ਇਸ ਕੇਸ ਦੇ ਵਿੱਚ 144 ਗਵਾਹ ਜਿਹੜੇ ਹੈ ਉਹ ਪ੍ਰੋਸੀਕਿਊਸ਼ਨ ਦੇ ਵੱਲੋਂ, ਪੁਲਿਸ ਦੇ ਵੱਲੋਂ ਜਿਹੜੇ ਹੈ ਉਹ ਪੇਸ਼ ਹੋਏ। ਨੈਚੁਰਲੀ ਇਟ ਇਜ਼ ਏ ਟਾਈਮ ਕੰਜ਼ਿਊਮਿੰਗ ਐਕਸਰਸਾਈਜ਼ ਹੈ, ਉੱਥੋਂ ਆ ਕੇ ਜਿਹੜੇ ਬਾਹਰੋਂ ਜੰਮੂ ਕਸ਼ਮੀਰ ਤੋਂ ਆ ਕੇ ਇੱਥੇ ਗਵਾਹ ਜਿਹੜੇ ਭੁਗਤਣੇ ਹੁੰਦੇ ਸੀ। ਇਸੇ ਤਰ੍ਹਾਂ ਡਿਫੈਂਸ ਨੇ ਵੀ ਆਪਣੇ ਜਿਹੜੇ ਹੈ ਦੋਸ਼ੀਆਂ ਨੇ ਵੀ ਆਪਣੇ ਦੇ 14 ਗਵਾਹ ਜਿਹੜੇ ਆਪਣੇ ਵੱਲੋਂ ਜਿਹੜੇ ਪੇਸ਼ ਕੀਤੇ। ਫਿਰ ਵੀ ਮੈਂ ਸਮਝਦਾ ਕਿ ਜਿਹੜਾ 17 ਮਹੀਨੇ ਦੇ ਵਿੱਚ ਟ੍ਰਾਇਲ ਕੰਕਲੂਡ ਹੋਇਆ ਇਹ ਬਹੁਤ ਹੀ ਐਫੀਸ਼ੀਐਂਟ ਜਿਹੜਾ ਹੈ ਕੋਰਟ ਦੇ ਵਿੱਚ ਜਿਹੜੇ ਜੱਜ ਸਾਹਿਬ ਸੀ ਬੜਾ ਅੱਛਾ ਉਹਨਾਂ ਨੇ ਜਿਹੜਾ ਟ੍ਰਾਇਲ ਕੀਤਾ ਔਰ ਦੈਟ ਇਜ਼ ਪੋਜ਼ਿਟਿਵ ਆਈ ਕੈਨ ਸੇ। ਪ੍ਰਸਮਨਜੀਤ ਸਿੰਘ, ਕਠੂਆ ਗੈਂਗਰੇਪ ਕੇਸ ਵਿੱਚ ਜਿਹੜਾ ਫੈਸਲਾ ਆਇਆ ਹੈਗਾ, ਜਿਹੜੇ ਗਵਾਹ ਦਾ ਜ਼ਿਕਰ ਕਰਦੇ ਪਏ ਕਿੰਨੀਆਂ ਗਵਾਹੀਆਂ ਹੋਈਆਂ 17 ਮਹੀਨਿਆਂ ਵਿੱਚ ਫੈਸਲਾ ਹੋਇਆ, ਗਵਾਹ ਦੀ ਗਿਣਤੀ ਵਿੱਚ ਫਰਕ ਹੋ ਸਕਦਾ, ਪਰ ਸਵਾਲ ਹੈ ਪ੍ਰਸਮਨਜੀਤ ਸਿੰਘ, ਕੋਈ ਸੁਨੇਹਾ ਗਿਆ? ਦੇਖੋ ਇੱਕ ਇਸ ਤਰ੍ਹਾਂ ਦਾ ਮੈਂ ਦੇ ਮਨ 'ਚ ਤਾਂ ਦੋ ਹੀ ਗੱਲਾਂ ਆਉਂਦੀਆਂ, ਜਾਂ ਤਾਂ ਕਾਨੂੰਨ ਇੰਨਾ ਸਖਤ ਹੋਵੇ ਕਿ ਲੋਕਾਂ ਨੂੰ ਉਹਦਾ ਵਾਕਿਆ ਡਰ ਹੋਵੇ। ਪਿੱਛੇ ਜਦੋਂ ਕਾਨੂੰਨ ਨੂੰ ਥੋੜ੍ਹਾ ਜਿਹਾ ਹੋਰ ਸਖਤ ਕੀਤਾ ਗਿਆ ਕਿ ਜਿੱਥੇ ਮਾਈਨਰ ਦੇ ਕੇਸ ਦੇ ਵਿੱਚ ਵੀ ਉਹ ਜ਼ਿਆਦਾ ਚਾਂਸ ਹੋਇਆ ਕਿ ਉਹਨਾਂ ਦੇ ਜਿਹੜੇ ਰੇਪ ਦਾ ਕੋਈ ਇਹੋ ਜਿਹਾ ਕੋਈ ਗੱਲ ਹੁੰਦਾ ਆ ਤਾਂ ਉਹ ਛੇਤੀ ਨਾਲ ਹੋਊਗਾ, ਔਰ ਉਹਨਾਂ ਨੇ ਉਸ ਨੂੰ ਉਦੋਂ ਬਾਅਦ ਉਹ ਜਿਹੜੀ ਸਖਤੀ ਦੇ ਕਾਨੂੰਨ ਦੇ ਉਲਟ ਰਿਜ਼ਲਟ ਕੀ ਨਿਕਲਿਆ ਕਿ ਉਹ ਬੱਚਿਆਂ ਨੂੰ ਮਾਰਨਾ ਹੀ ਸ਼ੁਰੂ ਕਰਤਾ। ਹੁਣ ਤੁਸੀਂ ਦੇਖੋ ਕਿ ਰੇਪ ਤੋਂ ਬਾਅਦ ਜਿਹੜੇ ਮਰਡਰ ਆ ਉਹ ਜ਼ਿਆਦਾ, ਉਹਨਾਂ ਦੀ ਗਿਣਤੀ ਵੱਧ ਗਈ ਹੈ। ਇਸ ਕਰਕੇ ਕਈ ਵਾਰੀ ਮਨ 'ਚ ਜੇ ਜ਼ਰੂਰ ਆਉਂਦਾ ਕੇ ਪੀ ਸਿੰਘ, ਪਰ ਉਹ ਗੱਲ ਵੈਸੇ ਠੀਕ ਤਾਂ ਨਹੀਂ ਹੈ ਕਿ ਜਿਸ ਤਰ੍ਹਾਂ ਆ ਗਲਫ ਦੇ ਕੰਟਰੀ ਦੇ ਵਿੱਚ ਆ
ਉਹ ਜਿਹੜਾ ਇੰਸੀਡੈਂਟ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਕਿ ਸਵਾਲ ਨਹੀਂ ਹੈ। ਇੱਥੇ ਸਾਡੇ ਜਿਹੜੇ ਮੁੰਡੇ ਉੱਥੇ ਜਾ ਕੇ ਕੰਮ ਕਰਦੇ ਆ ਕਹਿੰਦੇ ਵੀ ਕਾਨੂੰਨ ਬੜਾ ਸਖਤ ਆ, ਡਰਦੇ ਕੋਈ ਇਹੋ ਜਿਹਾ ਨਹੀਂ ਕਰਦੇ। ਪਰ ਹਾਂ, ਪਰ ਦੂਸਰੀ ਗੱਲ ਜਿਹੜੀ ਉਹ ਸਾਡੀ, ਕਿਉਂਕਿ ਡੈਮੋਕ੍ਰੇਸੀ ਦੇ ਅੰਦਰ ਕੋਈ ਇਹੋ ਜਿਹੇ ਹੈ ਨਹੀਂ ਕਹਿ ਦੇ ਕਾਨੂੰਨ ਜਾਂ ਹੋਰ ਕੋਰਟ ਕਚਹਿਰੀਆਂ, ਬਾਟ ਸਾਹਿਬ ਵੀ ਸਹਿਮਤ ਨਹੀਂ ਹੋਣਗੇ, ਫਿਰ ਇਹਨਾਂ ਦਾ ਵਕੀਲਾਂ ਦਾ ਧੰਦਾ ਕਿੱਥੋਂ ਚੱਲੂਗਾ ਜੇ ਇਸ ਤਰ੍ਹਾਂ ਇੰਸੀਡੈਂਟ ਛੇਤੀ ਕੁਛ ਕਰਤਾ ਤੇ ਇਹ ਲੰਬਾ ਚੌੜਾ ਕੰਮ ਚੱਲੀ ਜਾਂਦਾ ਰਹਿੰਦਾ। ਪਰ ਨਾਲ ਦੂਜੇ ਪਾਸੇ ਹੈ ਕਿ ਮੈਨੂੰ ਲੱਗਦਾ ਕਿ ਜਦ ਤੱਕ ਆਪਾਂ ਲੋਕਾਂ ਨੂੰ ਇੱਕ ਚੰਗਾ ਜੀਵਨ ਜੀਣ ਦਾ ਮੌਕਾ ਔਰ ਉਹਨਾਂ ਨੂੰ ਚੰਗਾ ਰਹਿਣ ਦਾ, ਸੋਚਣ ਦਾ, ਪੜ੍ਹਿਆ ਲਿਖਿਆ ਵਾਲੀ ਸੁਸਾਇਟੀ ਪੈਦਾ ਨਹੀਂ ਕਰਦੇ ਤਾਂ ਲੋਕ ਖੁਦ ਹੀ ਵਾਚ ਡੌਗ ਹੁੰਦੇ। ਤੁਸੀਂ ਕਿੰਨਿਆਂ ਕੁ ਨੂੰ ਕੇਸਾਂ ਨੂੰ ਲੈ ਜਾਓਗੇ, ਕਈ ਗੁਣਾ ਮਤਲਬ ਮਿਲੀਅਨਸ ਟਾਈਮਸ ਇਹੋ ਜਿਹੇ ਕੇਸ ਹੈ ਜਿਹੜੇ ਕਦੀ ਪਹੁੰਚਦੇ ਨਹੀਂ ਕਿਸੇ ਕੋਰਟ ਦੇ ਵਿੱਚ, ਔਰ ਰੋਜ਼ ਦੇ ਰੋਜ਼ ਬੇਇਨਸਾਫੀ ਚੱਲ ਰਹੀ ਹਰ ਕਿਸਮ ਦੀ, ਇਕੱਲੀ ਸੈਕਸੂਅਲ ਅਬਿਊਜ਼ ਹੀ ਨਹੀਂ, ਹੋਰ ਹਰ ਕਿਸਮ ਦੀ ਅਬਿਊਜ਼, ਲੋਕਾਂ ਨੂੰ ਉਹਨਾਂ ਨੂੰ ਕਿਸੇ ਨੂੰ ਥੱਪੜ ਮਾਰਿਆ ਜਾਂਦਾ, ਫਿਜ਼ੀਕਲ ਅਬਿਊਜ਼, ਹੋਰ ਕਿਸਮ ਦੀ ਅਬਿਊਜ਼। ਜੇ ਤੁਸੀਂ ਕਹੋ ਕਿ ਸ਼ਾਇਦ ਕਾਇਦੇ ਕਾਨੂੰਨ ਤਾਂ ਬਣੇ ਹੋਏ ਆ ਕਿ ਕੋਰਟਾਂ ਰਾਹੀਂ ਸਾਰਿਆਂ ਨੂੰ ਇਨਸਾਫ ਹੈ, ਕਿਹੜਾ ਕਿਹੜਾ ਪੁੱਛਦਾ, ਕੋਰਟਾਂ ਬਹੁਤ ਮਹਿੰਗੀਆਂ, ਇਹਦੇ ਇੱਕ ਪੋਲੀਟੀਕਲ ਕੇਸ ਬਣ ਗਿਆ ਕਰਕੇ ਸਾਰਾ ਕੁਝ ਹੋਇਆ। ਇਸ ਕਰਕੇ ਜੇ ਅਸੀਂ ਲੋਕ ਸਮਾਜ 'ਚ ਸ਼ਾਂਤੀ ਰੱਖਣੀ ਆ, ਇੱਕ ਸ਼ਾਂਤਮਈ ਔਰ ਇਨਸਾਫ ਪਸੰਦੀ ਵਾਲਾ ਸਮਾਜ ਰੱਖਣਾ ਇੱਥੇ ਪੈਦਾ ਕਰਨਾ, ਤਾਂ ਉਹਦੇ ਲਈ ਹਾਲਾਤ ਜ਼ਰੂਰ ਪੈਦਾ ਕਰਨੇ ਜਾਣਗੇ। ਜੇ ਹਾਲਾਤ ਪੈਦਾ ਹੋਣਗੇ ਤਾਂ ਜਿਹੜੀ ਕੰਗ ਜੀ ਗੱਲ ਕਹਿ ਰਹੇ ਆ ਨਾ, ਜਦੋਂ ਇਨਸਾਨ ਸਿਆਣੇ ਹੋਣਗੇ, ਸਸ਼ਕਤ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਮੇਰੇ ਸੱਚ ਬੋਲਣ ਦੇ ਨਾਲ ਮੇਰੇ ਨਾਲ ਲੋਕ ਖੜਨਗੇ ਔਰ ਮੈਨੂੰ ਕੋਈ ਉਹਦੀ ਹੋਰ ਉਲਟੀ ਪਨਿਸ਼ਮੈਂਟ ਨਹੀਂ ਮਿਲੂਗੀ ਸੱਚ ਬੋਲਣ ਦੇ ਨਾਲ, ਤਾਂ ਫਿਰ ਇੱਥੇ ਸਮਾਜ ਸੁਧਰੂਗਾ, ਰਾਜਨੀਤਿਕ ਸੱਚ ਬੋਲਣ ਵਾਲੇ ਖੌਫ ਵਿੱਚ ਹੈਗੇ ਆ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਣਾ ਜ਼ਰੂਰ ਹੈ, ਜਦੋਂ ਇਹੋ ਜਿਹਾ ਮਾਹੌਲ ਨਹੀਂ ਸਿਰਜਿਆ ਜਾਵੇਗਾ, ਕੋਈ ਸੱਚ ਬੋਲ ਸਕੇ, ਕੋਈ ਸਵਾਲ ਪੁੱਛ ਸਕੇ, ਜਦੋਂ ਸਵਾਲ ਪੁੱਛਣ ਵਾਲੇ ਡਰਨ ਲੱਗ ਜਾਣਗੇ ਤਾਂ ਫਿਰ ਇਨਸਾਫ ਹੋਵੇਗਾ ਕਿਵੇਂ, ਫਿਰ ਸਮਾਜ ਸੁਧਰੇਗਾ ਕਿਵੇਂ, ਹਾਲਾਤ ਬਦਲਣ ਕਿਵੇਂ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ, ਸੱਭਿਆਚਾਰ ਦੀ ਦੁਹਾਈ ਦੇਣ ਵਾਲੇ ਮੁਲਕ ਵੀ ਮਸੂਮਤ ਬਜ਼ੁਰਗ ਤੱਕ ਹਵਾਨੀ ਦੇ ਸ਼ਿਕਾਰ ਕਿਉਂ? ਕਾਂਗ ਸਾਹਿਬ, ਪ੍ਰਸਮ ਮਨਜੀਤ ਸਿੰਘ ਹੋਰਾਂ ਨੇ ਇੱਕ ਸਵਾਲ ਕੀਤਾ ਹੈਗਾ ਕਿ ਸਵਾਲ ਪੁੱਛਣ ਵਾਲੇ ਡਰ ਰਹੇ ਆ, ਜਦੋਂ ਸਵਾਲ ਪੁੱਛਣ ਵਾਲੇ ਡਰ ਰਹੇ ਹੋਣ ਫਿਰ ਚੰਗੇ ਮਾਹੌਲ ਦੀ ਸਿਰਜਣਾ ਕਰਨਾ ਇਹ ਕਲਪਨਾ ਹੀ ਹੋ ਸਕਦੀ ਹੈ, ਸੁਪਨਾ ਹੀ ਹੋ ਸਕਦਾ, ਹਕੀਕਤ ਨਹੀਂ ਹੋ ਸਕਦੀ। ਡਰ ਰਹੇ ਆ, ਕਿਸ ਤਰੀਕੇ ਨਾਲ ਡਰ ਰਹੇ ਆ? ਡਰ ਇਸ ਕਰਕੇ ਰਹੇ ਆ ਵੀ ਕਿਤੇ ਨਾ ਕਿਤੇ ਸਾਹਮਣੇ ਆਉਣਾ ਹੀ ਨਹੀਂ ਚਾਹੁੰਦੇ, ਆਪਣੇ ਨਿੱਜੀ ਸਵਾਰਥ ਲਈ ਜਿਹੜਾ ਚੰਗਾ ਬੰਦਾ ਜਾਂ ਜਿਹੜਾ ਕੁਛ ਕਰ ਸਕਦਾ ਜਿਹਦੀ ਕੈਪੇਬਿਲਿਟੀ ਹੈਗੀ ਹੈ, ਉਹ ਮਤਲਬ ਮੈਨੂੰ ਲੱਗਦਾ ਹੈ ਵੀ ਉਹ ਰਸਤੇ ਨੂੰ ਛੱਡ ਦਿੰਦਾ ਹੈ। ਡਰ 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 ਕੋਈ 2-4 ਸਾਲਾਂ 'ਚ ਆ ਗਿਆ ਜਾਂ ਪਿਛਲੇ 5 ਸਾਲਾਂ 'ਚ ਆ ਗਿਆ? ਡਰ ਡਰ ਡੈਟਰੈਂਟ ਜਿਹੜੀ ਥਿਉਰੀ ਦੀ ਗੱਲ ਕਰ, ਡਰ ਤੇ ਉਹਨਾਂ ਤੇ ਹੋਣਾ ਚਾਹੀਦਾ ਜਿਨ੍ਹਾਂ ਨੂੰ ਜਿਨ੍ਹਾਂ ਨੇ ਕੋਈ ਕ੍ਰਾਈਮ। ਤੁਸੀਂ ਇਹ ਕਹਿਣਾ ਚਾਹ ਰਹੇ ਹੋ 2-7 ਸਾਲਾਂ ਤੋਂ? ਮੈਂ ਕਹਿੰਦਾ ਵੀ ਨਹੀਂ, ਮੈਂ ਕਮਜ਼ੋਰੀ ਆ, ਇਹ ਕਮਜ਼ੋਰੀ ਆ। ਔਰ ਕੇ ਪੀ ਜੀ, ਕਈ ਕੰਪਲੀਕੇਸ਼ਨਾਂ ਹੈ, ਇਹ ਏਡਾ ਵੱਡਾ ਮੁਲਕ ਹੈ, ਇੰਨੇ ਤਰ੍ਹਾਂ ਦੇ ਰਿਲੀਜਨ ਹੈ, ਇੰਨੀਆਂ ਜਾਤਾਂ ਔਰ ਇੰਨੀ ਬੈਕਵਰਡਨੈਸ ਹੈ ਵੀ ਸਰਕਾਰ ਪੋਲਿਸੀ ਤੇ ਬਣਾ ਲੈਂਦੀ। ਮੰਨ ਲਓ ਇੱਕ ਉਜਵਲਾ ਯੋਜਨਾ ਬਣੀ ਕਿ ਗੈਸ ਦੇਣਾ ਹੈ ਗਰੀਬ ਨੂੰ, ਉਹ ਗੈਸ ਤੇ ਨਿਚਲੇ ਲੈਵਲ ਦੇ ਅਧਿਕਾਰੀ ਨੇ ਦੇਣਾ, ਉਹ ਦਿੰਦਾ ਕਿ ਨਹੀਂ ਦਿੰਦਾ, ਅਕਾਊਂਟ ਬੈਂਕ ਵਾਲਾ ਖੋਲਦਾ ਕਿ ਨਹੀਂ ਖੋਲਦਾ, ਇਹ ਤੇ ਉਹਨੇ ਦੇਖਣਾ। ਮੈਂ ਤੇ ਅਜੇ ਤੱਕ ਦੇਖ ਰਿਹਾ, ਇਹ ਡਰ ਦਾ ਸਵਾਲ ਇਸ ਕਰਕੇ ਹੈ ਜਦੋਂ ਬੀਜੇਪੀ ਦੇ 2 ਮੰਤਰੀ ਉਹ ਮੁਲਜ਼ਮਾਂ ਦੇ ਨਾਲ ਖੜੇ ਹੋਣ, ਡਰ ਉਸ ਕਰਕੇ ਹੈ ਜੋ 7-3 ਮੁਲਜ਼ਮਾਂ ਦੇ ਨਾਲ ਖੜ ਜੇ ਜਿਹੜੇ ਦੋਸ਼ੀ ਸਾਬਤ ਹੁੰਦੇ ਬਾਅਦ ਵਿੱਚ, ਡਰ ਇਸ ਕਰਕੇ ਹੈ ਕੰਗ ਸਾਹਿਬ। ਉਹ ਜੇ ਉਹ ਖੜੇ ਆ ਤਾਂ ਉਹਨਾਂ ਨੂੰ ਰਿਜ਼ਾਈਨ ਵੀ ਕਰਨਾ ਪਿਆ, ਉਹਨਾਂ ਦਾ ਪੋਲੀਟੀਕਲ ਕੈਰੀਅਰ ਵੀ ਖਤਮ ਹੋਇਆ, ਔਰ ਇੱਕ ਵੱਡੀ ਚਪੇੜ ਕੱਲ੍ਹ ਕੋਰਟ ਨੇ ਵੀ ਮਾਰੀ ਹੈ। ਮੈਂ ਇਹ ਨਹੀਂ ਕਹਿੰਦਾ, ਮੈਂ ਇਹ ਕਹਿੰਦਾ ਹੈ ਵੀ ਮੈਂ ਇਹ ਵੀ ਨਹੀਂ ਕਹਿੰਦਾ ਵੀ ਸਿਰਫ ਲੋਕਾਂ ਦੀ ਜ਼ਿੰਮੇਵਾਰੀ ਹੈ, ਮੇਰਾ ਕਹਿਣ ਤੋਂ ਭਾਵ ਇਹ ਸੀ ਵੀ ਲੋਕ ਆਪਣੇ ਨੁਮਾਇੰਦੇ ਚੰਗੇ ਚੁਣ, ਉਹਨਾਂ ਨੂੰ ਅਕਾਊਂਟੇਬਲ ਬਣਾਉਣ। ਪੋਲੀਟੀਕਲ ਕਲਾਸ ਨੇ ਪਾਲਿਸੀਆਂ ਬਣਾਉਣੀਆਂ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਤੇ ਇੱਕ ਪੂਰਾ ਢਾਂਚਾ ਹੈ ਨਾ ਨੀਚੇ ਤੱਕ, ਜੋ ਪੂਰਾ ਢਾਂਚਾ ਹੀ ਕਰਪਟ ਹੋ ਗਿਆ। ਚਲੋ ਫਿਰ ਉਹ ਜਿਹੜੇ 2-4 ਮੰਤਰੀ ਸੀ, ਕੋਈ ਇਮਾਨਦਾਰ ਹੈਗੇ ਵੀ ਆ, ਜਿਹੜੇ 2 ਮੰਤਰੀ ਸੀਗੇ ਜਿਨ੍ਹਾਂ ਤੋਂ ਤੁਸੀਂ ਅਸਤੀਫੇ ਵੀ ਲੈ ਲਏ ਹੈ ਕਿ, ਉਹਨਾਂ ਤੋਂ ਹੀ ਮਾਫੀ ਮੰਗਾ ਦਿਓ, ਅਸੀਂ ਗਲਤੀ ਕੀਤੀ ਸੀ। ਨਹੀਂ, ਉਹਨਾਂ ਨੂੰ ਤੇ ਪਾਰਟੀ ਨੇ ਜਦੋਂ ਅਸਤੀਫੇ, ਨਹੀਂ ਪਾਰਟੀ ਨੇ ਤਾਂ ਕਹਿਤਾ, ਪਾਰਟੀ ਇਹ ਗੱਲ ਵੀ ਕਹਿ ਦੇਵੇ ਵੀ ਉਹਨਾਂ ਲੋਕਾਂ ਤੋਂ ਤੁਸੀਂ ਮਾਫੀ ਮੰਗੋ, ਭਾਈ ਤੁਸੀਂ ਸਾਨੂੰ ਚੁਣਿਆ, ਤੁਸੀਂ ਸਾਨੂੰ ਚੁਣਿਆ, ਅਸੀਂ ਉਹਨਾਂ ਨਾਲ ਜਾ ਖੜੇ ਹੋਏ ਜਿਹੜੇ ਤੁਹਾਡੇ ਮੁਲਜ਼ਮ ਸੀ। ਮੈਨੂੰ ਇਹ ਲੱਗਦਾ ਹੈ ਵੀ ਉਹ ਤੇ ਮਾਫੀ ਮੰਗਣ ਦੇ ਲਾਇਕ ਵੀ ਨਹੀਂ, ਜਿਹੜੀ ਇਹੋ ਜਿਹੀ ਨੀਚ ਹਰਕਤ ਦਾ ਸਮਰਥਨ ਕਰਦੇ ਆ, ਜੀ ਘਟੀਆ ਹਰਕਤ ਦਾ ਸਮਰਥਨ ਕਰਦੇ ਆ, ਇਹੋ ਜਿਹੀ ਇਨਹਿਊਮਨਿਟੀ ਦੀ ਸਮਰਥਨ ਕਰਦੇ ਆ, ਉਹਨਾਂ ਨੂੰ ਤੇ ਸੋਸ਼ਲੀ ਬਾਇਕਾਟ ਹੀ ਹੋ ਜਾਣਾ ਚਾਹੀਦਾ, ਲੋਕਾਂ ਨੂੰ ਹੀ ਕਰ ਦੇਣਾ ਚਾਹੀਦਾ, ਔਰ ਉਹਨਾਂ ਨੂੰ ਤੇ ਤੁਸੀਂ ਮਾਫੀ ਮੰਗਣ ਦੀ ਤੇ ਨੌਬਤ ਹੀ ਨਹੀਂ ਆਉਣੀ ਚਾਹੀਦੀ। ਇਹੋ ਜਿਹੇ ਬੰਦਿਆਂ ਨੂੰ ਤੇ ਇਹੋ ਜਿਹਾ ਤ੍ਰਿਸਕਾਰ ਔਰ ਬਹਿਸ਼ਕਾਰ ਹੋਣਾ ਚਾਹੀਦਾ ਵੀ ਉਹ, ਮੈਂ ਕਹਿੰਦਾ ਵੀ ਇਹੋ ਜਿਹਾ ਸ਼ਬਦ ਨਹੀਂ ਬੋਲਣਾ, ਸੁਸਾਈਡ ਕਰਨ ਲੈਣ, ਆਪ ਹੀ ਮਜਬੂਰ ਹੋ ਜਾਣ। ਇਹ ਹਾਲਾਤ ਹੈ, ਕਿੰਨਾ ਮਤਲਬ 2 ਸਾਲ ਦੀ ਬੱਚੀ, 8 ਸਾਲ ਦੀ ਬੱਚੀ ਕਿਸ ਹੱਦ ਤੱਕ ਮਾਨਸਿਕ ਤੌਰ ਤੇ ਉਹ ਬਿਮਾਰ ਲੋਕ ਹੈ। ਕੰਗ ਸਾਹਿਬ, ਜਿਹੜੀ ਤੁਸੀਂ ਗੱਲ ਕਹੇ ਨਾ ਕਿ ਲੋਕ ਚੰਗੇ ਬੰਦੇ ਭੇਜਣ, ਪਿਛਲੀ ਵਾਰੀ ਪਾਰਲੀਮੈਂਟ 'ਚ 34% ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਸੀ, ਐਤਕੀ 43% ਹੋ ਗਿਆ।
ਉਹ ਕਿੱਥੋਂ ਆਉਂਦੇ ਆ, ਕੌਣ ਉਹਨਾਂ ਨੂੰ ਖੜੇ ਕਰ ਰਿਹਾ, ਕਿਹੜੀਆਂ ਪਾਰਟੀਆਂ ਖੜੀਆਂ ਕਰ ਰਹੀਆਂ, ਕਿਹਦਾ ਸਰਟੀਫਿਕੇਟ ਲੈ ਕੇ ਖੜੇ ਹੁੰਦੇ ਆ। ਮੈਂ ਇਹੀ ਤੇ ਕਹਿ ਰਿਹਾ ਤੇ ਜਦ ਲੋਕਾਂ 'ਚ ਚੰਗੇ ਬੰਦੇ ਖੜੇ ਹੋਣੇ ਹੀ ਨੇ। ਫਿਰ ਸਵਾਲ ਸਾਧਵੀ ਪ੍ਰਗਿਆ ਵਾਲਾ ਵੀ ਆਊਗਾ, ਉਹ ਵੀ ਸਵਾਲ ਆਊਗਾ ਫਿਰ। ਦੇਖੋ ਜੀ, ਥਿਊਰੀ ਚ ਤਾਂ ਬੜਾ ਕੁਛ ਹੈ, ਬੜੀ ਸਿੱਧੀ ਜੀ ਗੱਲ ਹੈ, ਠੀਕ ਹੈ ਜੀ। ਇਹ ਸਾਰੀ ਡਿਸਕਸ਼ਨ ਜਿਹੜੀ ਹੈ ਨਾ ਉਹ ਥਿਊਰੀ ਵਾਲੀ ਹੈ, ਰਿਐਲਿਟੀ ਚ ਨਹੀਂ ਹੈ। ਪ੍ਰੈਕਟੀਕਲੀ ਕੋਈ ਹੱਲ ਹੈਗਾ? ਨਾ, ਕੋਈ ਹੱਲ ਪ੍ਰੈਕਟੀਕਲੀ ਹੱਲ ਇਸ ਤਰ੍ਹਾਂ ਨਹੀਂ ਹੈ ਵੀ ਤੁਸੀਂ ਕਹੋ ਕਿ ਸਮਾਜ ਹੁਣ ਉੱਠ ਕੇ ਖੜਾ ਹੋ ਜਾਏ। ਇਹਦਾ ਮਤਲਬ ਤੁਸੀਂ ਇੱਕ ਬਗਾਵਤ ਚਾਹੋਗੇ ਸਮਾਜ ਵੱਲੋਂ, ਰੈਵੋਲਿਊਸ਼ਨ ਚਾਹੋਗੇ, ਜੋ ਵੀ ਵਰਡ ਜਿਹੜਾ ਯੂਜ਼ ਕਰਨਾ ਚਾਹ ਰਹੇ। ਲੇਕਿਨ ਸਾਡੀਆਂ ਜਿਹੜਾ ਸਿਸਟਮ ਹੈ, ਜਿਹੜੀਆਂ ਸਾਡੀਆਂ ਮਾਰਕੀਟ ਫੋਰਸਿਸ ਨੇ, ਜਿਵੇਂ ਸਾਡਾ ਰਹਿਣਾ ਸਹਿਣਾ ਹੋ ਗਿਆ, ਉਹ ਕਹਿੰਦਾ ਇਹਦੇ ਨਾਲ ਹੋ ਰਿਹਾ, ਦੋ ਮਿੰਟ ਕੋਈ ਖੜਾ ਹੋਊਗਾ ਉਹ ਆਪਣੀ ਸੋਚੇਗਾ। ਅਤੇ ਮੈਨੂੰ ਇਮੀਡੀਏਟ ਵਿੱਚ ਕੋਈ ਐਸਾ ਨਹੀਂ ਨਜ਼ਰ ਆਉਂਦਾ ਜਿਸ ਤਰੀਕੇ ਨਾਲ ਅਸੀਂ ਚੱਲ ਰਹੇ ਹਾਂ ਕਿ ਇਹ ਗਰੀਬੀ ਹਟਾਓ। ਵੀ ਮਨਜੀਤ ਸਿੰਘ ਜੀ ਠੀਕ ਕਹਿ ਰਹੇ, ਸਾਡਾ ਸਮਾਜ ਇਸ ਤਰ੍ਹਾਂ 70 ਸਾਲ ਹੋ ਗਏ ਸੁਣਦਿਆਂ ਨੂੰ, ਹੁਣ ਵੀ ਸੁਣ ਰਹੇ ਹਾਂ ਉਹੀ ਗੱਲ, ਠੀਕ ਹੈ ਜੀ, ਉਵੇਂ ਦੀ ਉਵੇਂ ਚਲੇ ਆ ਰਹੇ ਹੈ। ਪਹਿਲਾਂ ਜਿਹੜੇ ਸੀਗੇ ਕ੍ਰਿਮੀਨਲ ਦਾ ਬਾਰ ਬਾਰ ਉੱਠ ਰਿਹਾ ਮੁੱਦਾ, ਮੈਂ ਇਹਦੇ 'ਤੇ ਕਹਿਣਾ, ਅੱਗੇ ਕ੍ਰਿਮੀਨਲ ਸਪੋਰਟ ਕਰਦੇ ਸੀ, ਖੜੇ ਕਰਦੇ ਸੀ, ਉਹਨਾਂ 'ਤੇ ਪੈਸਾ ਖਰਚਦੇ ਸੀ ਵੀ ਇਹ ਜਿੱਤ ਕੇ ਆ ਜਾਣ, ਫਿਰ ਸਾਨੂੰ ਬਾਅਦ 'ਚ, ਹੁਣ ਕ੍ਰਿਮੀਨਲ ਆਪ ਖੜੇ ਹੋ ਰਹੇ। ਤਾਂ ਮੈਨੂੰ ਲੱਗਦਾ ਸਾਰਿਆਂ ਨੂੰ, ਚਾਹੇ ਕੋਈ ਪਾਰਟੀ ਹੈ ਚਾਹੇ ਕੋਈ ਸਮਾਜ ਹੈ, ਅੰਦਰ 'ਚ ਆਖਣਾ ਪਏਗਾ ਕਿ ਕੀ ਇਹੋ ਜਿਹੀ ਅਸੀਂ ਆਪਣੇ ਦੇਸ਼ ਲਈ ਚਾਹ ਰਹੇ ਕਿ ਇਹੋ ਜਿਹਾ ਸਾਡਾ ਦੇਸ਼ ਹੋਣਾ ਚਾਹੀਦਾ ਜਾਂ ਕੁਛ ਹੋਰ। ਠੀਕ ਹੈ ਬਾਟ ਸਾਹਿਬ, ਇੱਕ ਗੱਲ ਮੈਡਮ ਪੈਮ ਰਾਜਪੂਰ ਨੇ ਪਹਿਲਾਂ ਕਹੀ ਸੀ ਕਿ ਸੁਨੇਹਾ ਜਾਣਾ ਚਾਹੀਦਾ। ਨਿਰਭਿਆ ਕੇਸ ਦਾ ਮੈਂ ਦੁਬਾਰਾ ਜ਼ਿਕਰ ਕਰਨਾ ਚਾਹੁੰਦਾ ਕਲੋਜ਼ਿੰਗ ਦੇ ਵਿੱਚ। ਸਵਾਲ ਇਹ ਹੈਗਾ, ਉਸ ਮਾਮਲੇ ਵਿੱਚ ਕੀ ਸੁਨੇਹਾ ਗਿਆ ਸਮਾਜ ਦੇ ਵਿੱਚ? ਦੇਖੋ, ਉਹ ਜਿਹੜਾ ਇੱਕ ਬਹੁਤ ਜਿਹੜੀ ਦੁਰਭਾਗੀ ਘਟਨਾ ਸੀ ਔਰ ਜਿਸ ਤਰੀਕੇ ਦੇ ਨਾਲ ਮਤਲਬ ਇੱਕ ਜ਼ਾਲਮਾਨਾ ਹਰਕਤ ਹੋਈ ਸੀ, ਉਸਨੇ ਸਾਡੀ ਜਿਹੜੀ ਕੁਲੈਕਟਿਵ ਕੌਨਸ਼ੀਅਸ ਸਾਡੇ ਦੇਸ਼ ਦੀ ਹੈ ਉਹਨੂੰ ਝੰਜੋੜਿਆ। ਪੂਰਾ ਹਿੰਦੁਸਤਾਨ ਦੇ ਜਿਹੜੇ ਲੋਕ ਹੈ ਉਹਦੇ ਖਿਲਾਫ ਉੱਠੇ ਔਰ ਇੱਕ ਸਰਕਾਰ ਨੂੰ ਬੜਾ ਕੰਪੈਲ ਹੋਣਾ ਪਿਆ ਕਿ ਕੁਝ ਨਾ ਕੁਝ ਜਿਹੜੇ ਆ ਸਟੈਪ ਲੈ ਜਾਣ, ਇੱਕ ਜਿਹੜੇ ਸਖਤ ਕਾਨੂੰਨ ਬਣਾਏ ਜਾਣ, ਔਰ ਉਹ ਬਣਾਏ ਵੀ ਗਏ ਉਸ ਤੋਂ ਬਾਅਦ। ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਗਵਰਨਮੈਂਟ ਦੇ ਵੱਲੋਂ ਉਸ ਵੇਲੇ ਕਿ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਹਰਕਤ ਕਰੇਗਾ ਉਹਨੂੰ ਬਖਸ਼ਿਆ। ਜਿਹੜੇ ਲੋਕਾਂ ਨੇ ਉਦੋਂ ਮੋਮਬੱਤੀਆਂ ਚੁੱਕੀਆਂ ਸੀ ਨਾ, ਉਹ ਸਵਾਲ ਇਹ ਪੁੱਛਦੇ ਪਏ ਆ ਉਹਨਾਂ ਨੂੰ ਫਾਂਸੀ ਦੇ ਫੰਦੇ ਤੱਕ ਕਿਉਂ ਨਹੀਂ ਲਿਆ ਗਿਆ? ਮੈਂ ਤੁਹਾਡੀ ਗੱਲ ਉਹਦੇ 'ਤੇ ਵੱਖਰੀ ਬਹਿਸ ਵੀ ਹੈਗੀ ਆ ਫਾਂਸੀ ਦੀ, ਬਿਲਕੁਲ ਠੀਕ ਹੈਗੀ ਹੈ ਜੀ ਗੱਲ, ਪਰ ਜਿਹੜਾ ਹਰ ਜਿਹੜਾ ਮਸਲੇ ਦਾ ਹੱਲ ਜਿਹੜਾ ਫਾਂਸੀ ਦੀ ਸਜ਼ਾ ਨਹੀਂ ਹੈ। ਜੇ ਇਹੀ ਹੁੰਦਾ ਕਿ ਹਰ ਜਿਹੜਾ ਮਸਲਾ ਵਾ ਉਹ ਫਾਂਸੀ ਦੀ ਸਜ਼ਾ ਦੇ ਨਾਲ ਹੀ ਹੱਲ ਹੋਇਆ ਹੁੰਦਾ ਤਾਂ ਅਸੀਂ ਪਿਛਲੇ ਪੀੜਤ ਤਾਂ ਫਿਰ ਹਮੇਸ਼ਾ ਫਾਂਸੀ ਮੰਗ ਕਰਦੇ ਆ, ਮੰਗ ਕਰਦੇ ਇਸ ਬੱਚੀ ਦੇ ਮਾਪੇ ਫਾਂਸੀ ਦੀ ਮੰਗ ਕਰਦੇ ਆ। ਰਾਈਟ ਹੈ, ਉਹਨਾਂ ਦਾ ਰਾਈਟ ਹੈ ਕਿ ਮੰਗ ਕਰਨਾ ਕਿ ਹਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਨਕਲੂਡਿੰਗ ਫਾਂਸੀ ਦੀ ਸਜ਼ਾ। ਪਰ ਇਸ ਜਿਹੜਾ ਵਾ ਜਿਹੜੀ ਘਟਨਾ ਵਾ ਜਿਹਦੇ ਵਿੱਚ ਫਾਂਸੀ ਦੀ ਸਜ਼ਾ ਜਿਹੜੇ ਜਿਹੜਾ ਕਾਨੂੰਨ ਜਿਹੜਾ ਦੁਬਾਰਾ ਬਣਾਇਆ ਗਿਆ ਉਹ ਸ਼ਾਇਦ ਕਾਨੂੰਨ ਅਜੇ ਜਿਹੜਾ ਕਿਉਂਕਿ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਕਾਨੂੰਨ ਹੈ ਉਹ ਹੈ ਰਣਬੀਰ ਪੈਨਲ ਕੋਡ, ਜਿਹੜਾ ਉੱਥੇ ਇੱਕ ਅਲੱਗ ਕਾਨੂੰਨ ਹੈ ਸਾਡੇ ਇੰਡੀਅਨ ਪੈਨਲ ਕੋਡ ਹੈ, ਉੱਥੇ ਇੱਕ ਅਲੱਗ ਕਾਨੂੰਨ ਹੈ ਉਹਦੇ ਹਿਸਾਬ ਦੇ ਨਾਲ ਜਿਹੜਾ ਜੱਜ ਸਾਹਿਬ ਨੇ ਆਪਣੀ ਵਿਜ਼ਡਮ ਦੇ ਮੁਤਾਬਕ ਕੋਈ ਸਖਤ ਸਜ਼ਾ ਦਿੱਤੀ ਹੈ। 25 ਸਾਲ ਦੀ ਸਜ਼ਾ 376D ਦੇ ਵਿੱਚ ਦਿੱਤੀ ਹੈ, 25 ਸਾਲ 25 ਈਅਰਸ ਔਫ ਇੰਪ੍ਰਿਜ਼ਨਮੈਂਟ ਔਰ ਜਿਹੜੀ ਹੈ ਬਾਕੀ ਕਤਲ ਦੇ ਜਿਹੜਾ ਉਹ ਕੇਸ ਦੇ ਵਿੱਚ 302 ਦੇ ਵਿੱਚ ਅਲੱਗ ਹੈ। ਔਰ ਮੈਂ ਮੇਰੀ ਜੋ ਪਰਸਨਲ ਰਾਏ ਹੈ ਕਿ ਜੇ ਇਸ ਬੰਦੇ ਨੂੰ ਇੱਕ ਵਾਰ ਤੁਸੀਂ ਫਾਇਲ ਲਾ ਕੇ ਮਾਰ ਦਿਓ ਤਾਂ ਸ਼ਾਇਦ ਉਹ ਖਤਮ ਹੋ ਜਾਵੇ, ਪਰ ਜੇ ਉਸ ਦੀ ਇਹ ਸਜ਼ਾ ਇਹ ਹੋਵੇ ਕਿ ਜ਼ਿੰਦਗੀ ਭਰ ਜੇਲ੍ਹ ਦੇ ਵਿੱਚ ਸੜੇਗਾ, ਮੌਤ ਮੰਗੇਗਾ ਪਰ ਉਹਨੂੰ ਮੌਤ ਨਹੀਂ ਮਿਲਣੀ, ਉਹਦੀ ਕਦੇ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ, ਤਾਂ ਸ਼ਾਇਦ ਇਹ ਸਜ਼ਾ ਜਿਹੜੀ ਹੈ ਉਸ ਤੋਂ ਵੀ ਵੱਧ ਹੋਵੇ। ਜਿੱਥੋਂ ਤੱਕ ਡੈਟਰੈਂਟ ਦਾ ਸਵਾਲ ਹੈ ਕਿ ਇੱਕ ਉਹਨਾਂ ਲੱਗੇ ਕਿ ਖੌਫ ਹੋਵੇ ਕਿ ਹਾਂ ਮੈਂ ਕੀਤਾ ਤਾਂ ਮੈਨੂੰ ਇਹ ਹੋਵੇਗਾ, ਪ੍ਰੈਕਟੀਕਲੀ ਫਾਂਸੀ ਸਜ਼ਾ ਦੀ ਮੰਗ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਆਪਣੇ ਆਪਣੇ ਹਰ ਇੱਕ ਨੂੰ ਰਾਈਟ ਹੈ। ਮੈਂ ਨਹੀਂ ਕਹਿੰਦਾ, ਮੈਂ ਕਿਸੇ 'ਤੇ ਨਹੀਂ ਇੰਪੋਜ਼ ਕਰ ਰਿਹਾ, ਬਸ ਮੈਂ ਆਪਣੀ ਰਾਏ ਜਿਹੜੀ ਉਹ ਦਿੱਤੀ ਹੈ ਕਿ ਫਾਂਸੀ ਨਾਲੋਂ ਵੀ ਸ਼ਾਇਦ ਇਹ ਸਖਤ ਸਜ਼ਾ ਜਿਹੜੀ ਹੈ ਉਹ ਹੋਵੇ ਜੇ ਉਹਨੂੰ ਉਮਰ ਭਰ ਜੇਲ੍ਹ ਦੇ ਵਿੱਚ ਰੱਖਿਆ ਜਾ ਸਕੇ। ਆ ਜਿਹੜੀ ਤੁਸੀਂ ਕਹਿੰਦੇ ਕਿ ਫਾਂਸੀ ਨਾਲ ਮਸਲਾ ਉਹਨਾਂ ਵਾਲਾ ਹੱਲ ਹੋਣ ਵਾਲਾ, ਮਤਲਬ ਕਿ ਸਖਤ ਸਜ਼ਾ ਹੋਵੇ ਤਾਂ ਸ਼ਾਇਦ ਜਿਹੜੇ ਕ੍ਰਿਮੀਨਲ ਹੱਲ ਹੋਊਗਾ ਕਿਵੇਂ ਪ੍ਰਸਮ ਜੀ, ਤੇ ਬੜਾ ਔਖਾ ਹੱਲ ਹੋਊਗਾ ਕਿਵੇਂ? ਦੇਖੋ ਜੀ, ਹੱਲ ਦਾ ਤਾਂ ਮੇਰੇ, ਮੈਂ ਤਾਂ ਹਮੇਸ਼ਾ ਇਹ ਸੋਚਦਾ ਕਿ ਜਦ ਤੱਕ ਸਾਡੀ ਪੋਲੀਟੀਕਲ ਕਲਾਸ ਨਹੀਂ ਸੁਧਰਦੀ, ਪੋਲੀਟੀਕਲ ਕਲਾਸ ਕਹਿੰਦੀ ਹੈ ਲੋਕ, ਹਾਂ ਨਹੀਂ ਉਹ ਤਾਂ ਐਵੇਂ ਉਹਨਾਂ ਦਾ ਬਹਾਨਾ ਹੈ, ਜਦੋਂ ਆਪ ਨਾ ਕੁਛ ਕਰਨਾ ਹੋਵੇ
फिर तुसी लोकां में नहीं सुख सहूलतां दो जिन्हां आप लैंदे चुने हुए लोग तो अपने आप कर लेंगे। इस तरह नहीं है, एक सिस्टम हैगा, एक कोई कानून आ, कोई कॉन्स्टिट्यूशन आ, जिस सब तो वध जिम्मेवारी पोलीटिकल क्लास की बनती है। पर यह गल ठीक है कि जे नहीं करनगे तो जिहड़ा वा लोग फिर अल्टीमेटली तंग होकर किसी ना कोई रस्ते अपने तौर पर कढ़णगे। जिहड़ी पैम राजपूत प्रोफेसर साहब गल कर रहे हैं, एक मैनू इत्थे जरूर जिहड़ी है ना मेरा शिकवा है इस गल का रहिंदा कि वह बच्ची है, बच्ची दे केस दे एज इंडिविजुअल केस जिन्ने भी उहदे कल्प्रेट आ होर सारे उन्होंने सजा भी मिल गई, पर उहदा सारा परिवार, वो सारी बरादरी और सारिया उस किस्म के होर जिहड़े लोग आ ਉਹ ਕਿੰਨਾ ਸੰਤਾਪ ਭੁਗਤਦੇ ਤੇ ਉਹਦੀ ਸਜ਼ਾ ਕਿਹਨੂੰ ਮਿਲਦੀ ਆ? ਕਿਸੇ ਨੂੰ ਨਹੀਂ। ਇਹੀ ਗੱਲ ਹੈ। ਇਸ ਕਰਕੇ ਔਰ ਉਦੋਂ ਬਾਅਦ ਇਹ ਸਜ਼ਾ ਮਿਲ ਗਈ, ਕੇਸ ਹੋ ਗਿਆ, ਸਜ਼ਾ ਮਿਲ ਗਈ। ਇਹ ਤਾਂ ਆਵਾਂ ਕਿ ਜਿਵੇਂ ਕੋਈ ਗੱਡੀ ਨੂੰ ਖਰਾਬ ਹੋਈ ਸੀ ਅਤੇ ਉਹ ਰਿਪੇਅਰ ਕਰਤੀ। ਬਾਕੀ ਜਿਹੜੀਆਂ ਬੱਚੀਆਂ ਜਿਹੜੇ ਉਹ ਟੈਰਰਾਈਜ਼ ਆ, ਟਰੋਮੇਟਾਈਜ਼ ਆ, ਕਿ ਉਹਨਾਂ ਸਾਰਿਆਂ ਦਾ ਕੀ ਹੱਲ ਹੈ? ਕੋਈ ਉਦੋਂ ਬਾਅਦ ਕੋਈ ਕਾਨੂੰਨ ਕੱਢਿਆ ਜਾਂ ਕਾਨੂੰਨ ਨਹੀਂ ਜਾਂ ਕੋਈ ਉਹਦਾ ਹੱਲ ਕੱਢਿਆ ਕਿ ਦੁਬਾਰਾ ਨਹੀਂ ਜੀ ਇਹ ਹੋਊਗਾ? ਕੁਛ ਨਹੀਂ ਹੁੰਦਾ। ਇਹੋ ਹੀ ਗੱਲ ਸਾਰੀ ਬਹਿਸ ਬਣ ਕੇ ਰਹਿ ਜਾਂਦੀ ਹੈ ਕਿ ਪੂਰੀ ਸਜ਼ਾ ਮਿਲੀ ਕਿ ਨਹੀਂ, ਘੱਟ ਮਿਲੀ ਕਿ ਨਹੀਂ, ਕੀ ਹੋਇਆ ਕੀ ਨਹੀਂ, ਸੁਧਾਰ ਵੱਲ ਗੱਲ ਨਹੀਂ ਜਾਂਦੀ। ਪੈਮ ਰਾਜਪੂਤ ਜੀ, ਲਾਸਟ ਮਿੰਟ ਤੁਹਾਡੇ ਚਾਹੀਦੇ। ਪੈਮ ਰਾਜਪੂਤ ਜੀ, ਇਸ ਸਾਰੇ ਸਿਸਟਮ ਦੇ ਵਿਚਾਲੇ ਐਜੂਕੇਸ਼ਨ ਇੰਪੋਰਟੈਂਟ ਰੋਲ ਅਦਾ ਕਰ ਸਕਦੀ ਹੈ? ਐਜੂਕੇਸ਼ਨ ਬਹੁਤ ਇੰਪੋਰਟੈਂਟ ਰੋਲ ਕਰ ਸਕਦੀ ਹੈ, ਲੇਕਿਨ ਉਹਦੇ ਵੱਲ ਚਾਹੇ ਤੁਹਾਡੀ ਨਵੀਂ ਐਜੂਕੇਸ਼ਨ ਪੋਲਿਸੀ ਆ ਰਹੀ ਹੈ, ਕੋਈ ਚੰਗਾ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਵੀ ਚੰਡੀਗੜ੍ਹ ਵਰਗੇ ਸ਼ਹਿਰ ਵਿੱਚ ਸਕੂਲਾਂ 'ਚ ਤੁਸੀਂ ਅਨਓਫਿਸ਼ਲੀ ਕਰਾ ਲਓ, 50% ਸਟੂਡੈਂਟ ਜਿਹੜੇ ਆ ਡਰੱਗ ਅਡਿਕਟ ਹੁੰਦੇ ਜਾ ਰਹੇ ਆ। ਕਿੱਥੇ ਅਸੀਂ ਕੀ, ਸਾਡੀ ਮੋਰਲ ਐਜੂਕੇਸ਼ਨ ਤਾਂ ਇੱਕ ਪਾਸੇ ਰਹਿ ਗਈ, ਮੋਰਲ ਐਜੂਕੇਸ਼ਨ ਤਾਂ ਇੱਕ ਪਾਸੇ ਰਹਿ ਗਈ, ਬਾਹਰ ਚਲੀ ਜਾ ਰਹੇ ਨੇ। ਪੰਜਾਬ ਤਾਂ ਹਰ ਜਗ੍ਹਾ 'ਤੇ ਆਈਲੈਟ ਲਿਖਿਆ, ਲੇਕਿਨ ਮੈਂ ਫਿਰ ਜਾਂਦੇ ਹੋਏ ਇਹ ਗੱਲ ਕਹਿਣਾ ਚਾਹਾਂਗੀ, ਵਕੀਲ ਸਾਹਿਬ ਕਹਿੰਦੇ ਕਿ ਉਹ ਨਹੀਂ 25 ਸਾਲ ਅੰਦਰ ਕਰਤਾ, ਉਹ ਸਾਰੀ ਉਮਰ ਲਈ, ਮੁਆਫ ਕਰਨਾ ਵਕੀਲ ਸਾਹਿਬ। ਫਿਰ ਕੀ ਹੋਏਗਾ ਜੇ ਉਹਨਾਂ ਦੇ ਸੰਬੰਧ ਚੰਗੇ ਹੈ ਤਾਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਵੀ ਪੂਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ, ਐਕਸਕਿਊਜ਼ ਮਾਈ ਸੇਇੰਗ ਦਿਸ। ਫਿਰ ਤੁਸੀਂ ਥੋੜ੍ਹਾ ਸਾਲਾਂ ਬਾਅਦ ਕਹੋਗੇ ਕਿ ਨਹੀਂ ਇਹਦਾ ਬਿਹੇਵੀਅਰ ਹੁਣ ਬੜਾ ਅੱਛਾ ਹੋ ਗਿਆ, ਉਹ 25 ਸਾਲ ਤੋਂ 20 ਕਢਾ ਜਾਓ, 20 ਤੋਂ 15 ਤੋਂ ਆ ਜਾਓ। ਔਰ ਮੈਂ ਇਸ ਪਿੱਛੇ ਪੂਰੇ ਹੱਕ 'ਚ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਚਲੋ, ਬਹੁਤ ਧੰਨਵਾਦ ਪੈਮ ਰਾਜਪੂਤ ਜੀ, ਮਾਰੂ ਦੇ ਕੰਗ, ਤੁਹਾਡਾ ਬਹੁਤ ਧੰਨਵਾਦ, ਬਾਠ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪ੍ਰਸਮਨ ਜੀ ਸਿੰਘ ਤੁਹਾਡਾ ਬਹੁਤ ਧੰਨਵਾਦ। ਫਾਂਸੀ 'ਤੇ ਵੱਖਰੀ ਡਿਬੇਟ ਹੋਣੀ ਚਾਹੀਦੀ, ਪਰ ਸਵਾਲ ਇਹ ਹੈਗਾ ਕਿ ਅਸੀਂ ਜਿਹੜੇ ਇਸ ਸਮਾਜ ਨੂੰ ਰੋਗੀ ਬਣਾ ਰੱਖਿਆ ਹੈਗਾ, ਮਾਨਸਿਕ ਰੋਗੀ ਬਣਾ ਰੱਖਿਆ ਹੈਗਾ, ਉਸ 'ਤੇ ਡਿਬੇਟ ਕਰਨ ਤੋਂ ਬਾਅਦ ਇਹ ਪੋਲੀਟੀਕਲ ਕਲਾਸ ਅਤੇ ਇਸ ਸਮਾਜ ਦੇ ਵਿੱਚ ਜਾਗਰੂਕਤਾ ਵਾਲਾ ਜਿਹੜਾ ਪਾੜਾ ਹੈਗਾ ਉਹ ਕਿਵੇਂ ਪੂਰਿਆ ਜਾਵੇਗਾ। ਪੋਲੀਟੀਕਲ ਕਲਾਸ ਕਹਿੰਦੀ ਹੈ ਸਮਾਜ ਜ਼ਿੰਮੇਵਾਰੀ ਹੈਗੀ ਆ, ਸਮਾਜ ਕਹਿੰਦਾ ਹੈਗਾ ਪੋਲੀਟੀਕਲ ਕਲਾਸ ਜ਼ਿੰਮੇਵਾਰੀ ਹੈਗੀ ਆ, ਪਰ ਜ਼ਿੰਮੇਵਾਰੀ ਕੋਈ ਤਾਂ ਸਮਝੇ, ਜੋ ਜ਼ਿੰਮੇਵਾਰੀ ਕੋਈ ਨਹੀਂ ਸਮਝੇਗਾ ਤਾਂ ਦਿੱਲੀ ਤੋਂ ਕਠੂਆ ਤੱਕ ਕਿਉਂ ਨਹੀਂ ਰੁਕੀ ਜ਼ਿੰਦਗੀ ਵਾਲਾ ਸਵਾਲ ਬਰਕਰਾਰ ਰਹੇਗਾ। ਕਈ ਸਵਾਲ ਇਹੋ ਜਿਹੇ ਵੀ ਹੈਗੇ ਜਿਹੜੇ ਰਿਪੋਰਟਸ ਨਹੀਂ ਹੋ ਰਹੇਗੇ, ਜਿਹੜੇ ਮੀਡੀਆ ਦੇ ਵਿੱਚ ਹਾਈ ਪ੍ਰੋਫਾਈਲ ਕੇਸ ਬਣ ਜਾਂਦੇ ਆ ਉਹਨਾਂ 'ਤੇ ਡਿਬੇਟ ਹੁੰਦੀ ਹੈ, ਜਿਹੜੇ ਹੋਰ ਜਿਹੜੀ ਸਟੱਡੀਜ਼ ਹੋ ਰਹੀਆਂ, ਜਿਹੜੀ ਪੈਮ ਰਾਜਪੂਤ ਹਰਾਂ ਨੇ ਜਿਨ੍ਹਾਂ ਜ਼ਿਕਰ ਕੀਤਾ ਹੈਗਾ, ਉਸ ਸਟੱਡੀਜ਼ 'ਤੇ ਵੀ ਡਿਬੇਟ ਹੋਣੀ ਚਾਹੀਦੀ ਹੈ, ਤਾਂ ਹੀ ਸ਼ਾਇਦ ਅਸੀਂ ਕੁਛ ਕਦਮ ਅੱਗੇ ਵੱਧ ਸਕਦੇ ਹਾਂ। ਨਿਰਾਸ਼ਾਵਾਦੀ ਨਹੀਂ ਹਾਂ ਮੈਂ, ਆਸ਼ਾਵਾਦੀ ਹਾਂ, ਪਰ ਕੁਛ ਤਾਂ ਕਰਨਾ ਪਵੇਗਾ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ। ਬਹੁਤ ਧੰਨਵਾਦ।